ਸੰਚਵਾਸ ਰੇਡੀਓ ਤੇ ਪ੍ਰੋਗਰਾਮ ਵੀਜ਼ਾ ਟਾਕ ਟਾਈਮ ਦੇ ਲਾਈਵ ਕੁਐਸਚਨ ਆਨਸਰ ਸੈਸ਼ਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਤੇ ਮੇਰੇ ਵੱਲੋਂ ਯਾਨੀ ਕਿ ਸ਼ਮਾ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਆਸਟ੍ਰੇਲੀਅਨ ਇਮੀਗ੍ਰੇਸ਼ਨ ਰਿਲੇਟਡ ਸਵਾਲ ਜਵਾਬ ਜਿਹੜੇ ਆ ਉਹ ਕਰਦੇ ਹਾਂ ਔਰ ਤਨਵੀ ਦੱਤ ਜੀ ਫਰੋਮ GNT ਮਾਈਗ੍ਰੇਸ਼ਨ ਤੁਹਾਡੇ ਸਵਾਲਾਂ ਦੇ ਜਵਾਬ ਜਿਹੜੀਆਂ ਵੀ ਤੁਹਾਡੀਆਂ ਕੋਈ ਕੁਐਰੀਜ਼ ਹੁੰਦੀਆਂ ਉਹਨਾਂ ਨੂੰ ਔਨ ਸਪੌਟ ਆਨਸਰ ਕਰਦੇ ਨੇ ਤੇ ਉਹਨਾਂ ਦਾ ਨੰਬਰ ਥੋੜ੍ਹੀ ਦੇਰ ਤੱਕ ਸਾਡੀ ਸਕਰੀਨ ਦੇ ਉੱਪਰ ਫਲੈਸ਼ ਕਰੇਗਾ। ਤੁਸੀਂ ਉਹ ਨੰਬਰ ਨੋਟ ਕਰਕੇ ਉਹਨਾਂ ਦੇ ਨਾਲ ਅਪੁਆਇੰਟਮੈਂਟ ਬਣਾ ਕੇ ਉਹਨਾਂ ਨੂੰ ਮਿਲ ਕੇ ਆਪਣੀ ਫਾਈਲ ਜਿਹੜੀ ਆ ਉਹ ਆਪਣਾ ਕੇਸ ਡਿਸਕਸ ਕਰ ਸਕਦੇ ਹੋ। ਤੇ ਅੱਜ ਫਿਰ ਟੌਪਿਕ ਲੈ ਕੇ ਆਏ ਹਾਂ ਜਿਸ ਤਰ੍ਹਾਂ ਕਿ ਤੁਸੀਂ ਵੀ ਖਬਰਾਂ ਦੇ ਵਿੱਚ ਪੜ੍ਹਿਆ ਹੋਣਾ ਕਿ ਆਸਟ੍ਰੇਲੀਆ ਤੇ ਇੰਡੀਆ ਦਾ ਆਪਸ ਵਿੱਚ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ ਤੇ ਉਹਦੇ ਬਾਰੇ ਵੀ ਗੱਲ ਕਰਾਂਗੇ। ਬਾਕੀ ਜਿਹੜੀਆਂ ਤੁਹਾਡੀਆਂ ਕੁਐਰੀਜ਼ ਹੋਣਗੀਆਂ ਉਹਨਾਂ ਦੀ ਬਾਰੇ ਅਸੀਂ ਗੱਲਬਾਤ ਕਰਾਂਗੇ ਤਨਵੀ ਜੀ ਦੇ ਨਾਲ। ਪਰ ਪਹਿਲਾਂ ਕਰ ਲੈਂਦੇ ਹਾਂ ਉਹਨਾਂ ਨੂੰ ਵੈਲਕਮ ਤੇ ਫਿਰ ਤੁਹਾਡੇ ਸਵਾਲ ਜਵਾਬ ਦੇ ਨਾਲ ਸਾਡਾ ਟੌਪਿਕ। ਹਾਂਜੀ ਤਨਵੀ ਜੀ ਵੈਲਕਮ ਵੰਸ ਅਗੇਨ। ਥੈਂਕ ਯੂ ਸ਼ਮਾ ਜੀ। ਹੋਰ ਸੁਣਾਓ ਕੀ ਹਾਲ ਤੁਹਾਡਾ? ਬਿਲਕੁਲ ਠੀਕ, ਬਿਲਕੁਲ ਸਭ ਵਧੀਆ। ਹਾਂਜੀ ਤੇ ਬੜਾ ਮਤਲਬ ਕਿ ਆਸਾਂ ਉਮੀਦਾਂ ਇੱਕ ਵਾਰੀ ਫੇਰ ਨਾ ਮਤਲਬ ਵੱਧ ਜਾਂਦੀਆਂ ਨੇ ਜਦੋਂ ਅਸੀਂ ਸੁਣਦੇ ਹਾਂ ਕਿ ਦੋ ਦੇਸ਼ਾਂ ਦੇ ਆਪਸ ਵਿੱਚ ਕੋਈ ਹੋਰ ਨਵਾਂ ਐਗਰੀਮੈਂਟ ਹੋਇਆ ਹੈ ਨਾ। ਤੇ ਹੁਣ ਲੇਟਲੀ ਆਸਟ੍ਰੇਲੀਆ ਤੇ ਇੰਡੀਆ ਦਾ ਆਪਸ ਵਿੱਚ ਐਗਰੀਮੈਂਟ ਜਿਹੜਾ ਹੋਇਆ ਉਹਦਾ ਇਮੀਗ੍ਰੇਸ਼ਨ ਦੇ ਉੱਪਰ ਕੀ ਅਸਰ ਪਏਗਾ। ਜਿਹੜੇ ਲੋਕ ਆਸਟ੍ਰੇਲੀਆ ਵਿੱਚ ਆ ਕੇ ਇਹਨੂੰ ਆਪਣਾ ਘਰ ਬਣਾਉਣਾ ਚਾਹੁੰਦੇ ਆ ਐਜ਼ ਅ ਸਟੂਡੈਂਟ ਆਉਣਾ ਚਾਹੁੰਦੇ ਆ ਜਾਂ ਵਿਜ਼ਿਟ ਕਰਨਾ ਆਉਣਾ ਚਾਹੁੰਦੇ ਆ ਤੇ ਉਹਦੇ ਬਾਰੇ ਤੁਸੀਂ ਪਹਿਲਾਂ ਅਪਡੇਟ ਦਿਓ ਤੇ ਫਿਰ ਆਪਾਂ ਬਾਅਦ ਵਿੱਚ ਜਿਹੜੇ ਸਵਾਲ ਸਾਨੂੰ ਆਉਣੇ ਸ਼ੁਰੂ ਹੋ ਗਏ ਆ ਪਰ ਅਸੀਂ ਨਾਲ ਦੀ ਨਾਲ ਜਿਹੜਾ ਟੌਪਿਕ ਹੈ ਉਹਨੂੰ ਵੀ ਕਵਰ ਕਰਦੇ ਚੱਲਾਂਗੇ। ਬਿਲਕੁਲ ਤਾਂ ਸ਼ਮਾ ਜੀ ਇਟਸ ਅ ਵੈਰੀ ਗੁੱਡ ਇਨੀਸ਼ੀਏਟਿਵ। ਆਪਾਂ ਕਹਿ ਸਕਦੇ ਹਾਂ ਕਿ ਵੀ ਇੰਡੀਆ ਔਰ ਆਸਟ੍ਰੇਲੀਆ ਦੇ ਜਿਹੜੇ ਪੋਲੀਟੀਕਲ ਰਿਲੇਸ਼ਨਸ਼ਿਪ ਜਿਹੜੇ ਨੇ ਉਹਦੇ ਵਿੱਚ ਇੱਕ ਬਹੁਤ ਵਧੀਆ ਇੱਕ ਇਹਨਾਂ ਨੇ ਇਨੀਸ਼ੀਏਟਿਵ ਲਿੱਤਾ ਹੈ। ਹੁਣ ਉਹਦਾ ਮਾਈਗ੍ਰੇਸ਼ਨ ਦੇ ਪੱਖੋਂ ਜੇ ਆਪਾਂ ਵੈਸੇ ਤਾਂ 10 ਸਾਲਾਂ ਤੋਂ ਟੈਕਨੀਕਲੀ ਦੇ ਵਰਕਿੰਗ ਟੂਵਰਡਸ ਇਟ। ਆਈ ਥਿੰਕ ਜਿਹੜੀ ਮੇਰੀ ਅੰਡਰਸਟੈਂਡਿੰਗ ਹੈ ਜਦੋਂ ਦੇ ਸਾਡੇ ਪ੍ਰਧਾਨ ਮੰਤਰੀ ਆਸਟ੍ਰੇਲੀਆ ਹੋ ਕੇ ਗਏ ਸੀਗੇ ਉਦੋਂ ਤੋਂ ਇਹ ਸਾਰੀ ਗੱਲ ਚੱਲ ਰਹੀ ਸੀਗੀ ਬਟ ਇਟ ਹੈਜ਼ ਜਸਟ ਕਮ ਟੂ ਲਾਈਟ ਨਾਓ, ਫਾਈਨਲਾਈਜ਼ ਹੋਈ ਹੈ। ਅੱਛੀ ਚੀਜ਼ ਇਹ ਹੈ ਵੀ ਮਾਈਗ੍ਰੇਸ਼ਨ ਦੇ ਪੱਖੋਂ ਵੀ ਇਹ ਦੇਰ ਆਰ ਸਮ ਥਿੰਗਸ ਵਿਚ ਹੈਵ ਬੀਨ ਕਮਿੰਗ ਆਊਟ ਟੂ ਬੀ ਬੈਨੀਫੀਸ਼ੀਅਲ ਜਿਹੜੇ ਆਪਣੇ ਇੰਡੀਆ ਵੱਲੋਂ ਹੋਣਗੇ। ਸਭ ਤੋਂ ਪਹਿਲੀ ਚੀਜ਼ ਤਾਂ ਜਿਹੜੀ ਹੈ ਜੀ ਵਰਕਿੰਗ ਹੌਲੀਡੇ ਵੀਜ਼ਾ ਹੋਲਡਰ ਜਿਹੜੀ ਆਪਾਂ ਪਹਿਲਾਂ ਵੀ ਕਈ ਵਾਰੀ ਸੁਣ ਚੁੱਕੇ ਸੀਗੇ ਕਿ ਇੰਡੀਆ ਨੂੰ ਉਹ ਫਾਈਨਲੀ ਇਹਨਾਂ ਨੇ ਅਨਾਉਂਸ ਕਰਤਾ ਹੈ ਬਟ ਸੀਟਸ ਬਹੁਤ ਲਿਮਿਟਡ ਰੱਖੀਆਂ ਨੇ। 1000 ਸਿਰਫ ਸੀਟਸ ਜਿਹੜੀਆਂ ਇਹਨਾਂ ਨੇ ਰੱਖੀਆਂ ਨੇ ਵਰਕਿੰਗ ਹੌਲੀਡੇ ਦੀ ਇੰਡੀਆ ਲਈ। ਨਾ ਟੈਕਨੀਕਲੀ ਇਹਨਾਂ ਕੋਲ ਸ਼ਮਾ ਜੀ 2 ਸਾਲ ਨੇ ਇਸ ਚੀਜ਼ ਨੂੰ ਇੰਪਲੀਮੈਂਟ ਕਰਨ ਦੇ। ਸੋ ਇਸ ਪਲੇਟਫਾਰਮ ਤੋਂ ਸਭ ਤੋਂ ਪਹਿਲਾਂ ਜਿਹੜਾ ਕਿ ਆਪਾਂ ਹਮੇਸ਼ਾ ਤੋਂ ਸਾਰੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਇੱਕ ਅਲਰਟ ਕਰਦੇ ਆਏ ਆ ਕਿ ਜ਼ਰੂਰੀ ਨਹੀਂ ਹੈ ਕਿ ਇਮੀਡੀਏਟਲੀ ਇਸ ਚੀਜ਼ ਨੂੰ ਇੰਪਲੀਮੈਂਟ ਕਰਨਾ ਸ਼ੁਰੂ ਕਰ ਦੇਣਗੇ। ਸੋ ਪਲੀਜ਼ ਤੁਸੀਂ ਕਿਸੇ ਵੀ ਗਲਤ ਉਸ ਪ੍ਰੋਸੈਸ 'ਚ ਨਾ ਜਿਓ ਕਿ ਕਿਤੇ ਪੈਸੇ ਫੜਾ ਦਿਓ ਨਾਲ। ਜਦੋਂ ਇਹ ਫਾਈਨਲੀ ਇੰਪਲੀਮੈਂਟ ਹੋਏਗਾ, ਜਦੋਂ ਇਹ ਚੱਲਣਾ ਸ਼ੁਰੂ ਹੋਏਗਾ, ਇਸ ਤੁਹਾਨੂੰ ਅਸੀਂ ਪ੍ਰੋਪਰਲੀ ਆਪਣੇ ਆਪ ਦੱਸਾਂਗੇ ਤਾਂ ਕਿ ਤੁਸੀਂ ਤਰੀਕੇ ਨਾਲ ਇਹਨੂੰ ਲੀਗਲ ਤਰੀਕੇ ਲਾ ਸਕੋ ਵੀਜ਼ਾ। ਬਟ ਬਿਕੋਜ਼ ਸਿਰਫ 1000 ਸੀਟਾਂ ਨੇ ਵੀਲ ਹੈਵ ਟੂ ਸੀ ਕਿ ਇਹ ਕਿਸ ਤਰੀਕੇ ਇਸ ਚੀਜ਼ ਨੂੰ ਡਿਸਟਰੀਬਿਊਟ ਕਰਨਗੇ। ਇਹ ਲੋਟਰੀ ਸਿਸਟਮ ਕੱਢਣਗੇ ਜਿੱਦਾਂ ਹੁੰਦਾ ਹੈ ਹੋਰ ਕਈ ਕੰਟਰੀਜ਼ ਦੇ ਨਾਲ ਹੈਗਾ ਜਾਂ ਫਿਰ ਬੇਸਿਕਲੀ ਇੱਕ ਸਰਟਨ ਆਕੂਪੇਸ਼ਨ ਗਰੁੱਪ ਨੂੰ ਜਾਂ ਫਿਰ ਇੱਕ ਸਰਟਨ ਸੈਕਟਰ ਨੂੰ ਹੀ ਟਾਰਗੇਟ ਕਰਨਗੇ। ਔਰ ਜੇ ਸੈਕਟਰ ਵੱਲੋਂ ਆਪਾਂ ਗੱਲ ਕਰੀਏ ਤਾਂ IT ਸੈਕਟਰ ਜਿਹੜਾ ਬਹੁਤ ਜ਼ਿਆਦਾ ਇੰਡੀਆ ਤੋਂ ਇਹਨਾਂ ਨੂੰ ਉਮੀਦ ਹੈ ਕਿ ਉਸ ਸਾਈਡ ਤੋਂ ਜਿਹੜੇ ਸਟੂਡੈਂਟਸ ਨੇ ਜਾਂ ਸਕਿਲਡ ਵਰਕਫੋਰਸ ਨੇ ਜਾਂ ਜਿੱਦਾਂ ਵਰਕ ਵੀਜ਼ਾ ਵਾਲੇ ਨੇ ਉਹ ਆਉਣ ਦੀ ਉਮੀਦ ਹੈ। ਤਾਂ ਆਈ ਥਿੰਕ ਦੈਟ ਕੁਡ ਬੀ ਵਨ ਆਫ ਦੀ ਏਰੀਆਜ਼ ਜਿੱਥੋਂ ਇਹ ਵਰਕਿੰਗ ਹੌਲੀਡੇ ਦੀ ਇੱਕ ਇਨੀਸ਼ੀਏਟਿਵ ਕੱਢ ਸਕਦੇ ਨੇ। ਬਟ ਬਿਕੋਜ਼ ਵਰਕਿੰਗ ਹੌਲੀਡੇ ਦੇ ਵਿੱਚ ਅੱਗੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਵੀ ਤੁਸੀਂ ਇੱਥੇ ਆ ਕੇ ਸਰਟਨ ਇੰਡਸਟਰੀਜ਼ 'ਚ ਕੰਮ ਕਰਨਾ ਹੈ। ਜਿੱਦਾਂ ਹੁਣ ਇਹਨਾਂ ਨੇ ਰੀਸੈਂਟਲੀ ਉਹਦੇ 'ਚ ਫਲੱਡ ਰਿਕਵਰੀ ਵੀ ਐਡ ਕਰਤੀ ਹੈ। ਜਿਹੜੇ ਆਲਰੇਡੀ ਵਰਕਿੰਗ ਹੌਲੀਡੇ ਵਾਲੇ ਹੋਲਡਰਸ ਹੁੰਦੇ ਨੇ ਉਹਨਾਂ ਦਾ ਏਦਾਂ ਹੁੰਦਾ ਕਿ ਜਦੋਂ ਆਸਟ੍ਰੇਲੀਆ 'ਚ ਆਉਂਦੇ ਨੇ
ਤਾਂ ਇੱਕ ਤੋਂ ਬਾਅਦ ਇਹਨਾਂ ਨੇ ਜਦੋਂ ਦੂਜੀ ਵਾਰੀ ਰੀਨਿਊ ਕਰਾਉਣਾ ਹੁੰਦਾ, ਸੈਕਿੰਡ ਟਾਈਮ ਇਹਨਾਂ ਨੂੰ ਵਰਕਿੰਗ ਹੌਲੀਡੇ ਵੀਜ਼ਾ ਜਿਹੜਾ ਸੈਕਿੰਡ ਟਾਈਮ ਅਰਾਊਂਡ ਮਿਲਦਾ ਹੈ, ਉਹ ਤਾਂ ਹੀ ਮਿਲਦਾ ਹੈ ਜੇ ਇਹ ਸਰਟਨ ਸੈਕਟਰਸ 'ਚ ਕੰਮ ਕਰਨ, ਜਿੱਦਾਂ ਫਲੱਡ, ਆਪਣਾ ਐਗਰੀਕਲਚਰ ਸੈਕਟਰ ਹੋ ਗਿਆ, ਕੰਸਟਰਕਸ਼ਨ ਸੈਕਟਰ ਐਟਸੈਟਰਾ, ਉਹਦੇ 'ਚ ਇਹਨਾਂ ਨੇ ਫਲੱਡ ਰਿਕਵਰੀ ਐਡ ਕਰਤਾ ਹੈ। ਸੋ ਜਦੋਂ ਇਹ ਇੰਡੀਆ ਤੋਂ ਜਦੋਂ ਸਾਰਿਆਂ ਨੂੰ ਬੁਲਾਉਣਗੇ, ਵੀਲ ਸੀ ਕਿ ਐਗਰੀਕਲਚਰ ਸੈਕਟਰ ਨੂੰ ਇਹ ਮੇਨ ਉਹਦੇ 'ਚ ਇੰਪੋਰਟੈਂਸ ਰੱਖਣਗੇ ਜਾਂ ਕਿਹੜੇ ਸਾਈਡ ਤੋਂ ਜਾਣਗੇ। ਬਟ ਪਲੀਜ਼ ਡੋਂਟ ਜੰਪ ਔਨ ਟੂ ਇਟ ਰਾਈਟ ਅਵੇ। 1000 ਸੀਟਾਂ ਨੇ, 2 ਬਿਲੀਅਨ ਦੀ ਆਬਾਦੀ ਆਲਮੋਸਟ ਹੈਗੀ ਆਪਣੀ ਕੰਟਰੀ ਦੀ, ਤਾਂ ਆਈ ਥਿੰਕ ਇਟਸ ਅ ਵੈਰੀ ਸਮਾਲ ਪਰਸੈਂਟੇਜ ਦੈਟ ਦੇ ਆਰ ਲੁਕਿੰਗ ਫॉर, ਔਰ ਇੱਕ ਮੋਰ ਲੈਸ ਇੱਕ ਟ੍ਰਾਇਲ ਐਂਡ ਐਰਰ ਵਾਲੀ ਚੀਜ਼ ਚੱਲੇਗੀ। ਐਂਡ ਲਾਈਕ ਆਈ ਸੈਡ 2 ਸਾਲ ਆਲਮੋਸਟ ਨੇ ਇਹਨੂੰ ਇੰਪਲੀਮੈਂਟ ਹੋਣ ਦੇ। ਦੂਜੀ ਚੀਜ਼ ਇਹਦੇ 'ਚ ਸ਼ਮਾ ਜੀ ਅੱਛੀ ਇਹ ਹੋਈ ਹੈ ਕਿ ਇਹਨਾਂ ਨੇ ਜਿਹੜੇ ਵੈਸੇ ਇਹਨਾਂ ਨੇ ਮਾਸਟਰਸ ਵੀਜ਼ਾ ਦੇ ਵਿੱਚ ਮਾਸਟਰਸ ਦਾ ਜਿਹੜਾ ਸਟੂਡੈਂਟ ਵੀਜ਼ਾ ਲੈ ਕੇ ਆਉਂਦੇ ਨੇ, ਉਹਨਾਂ ਦੀ TR 3 ਸਾਲ ਦੀ ਆਲਰੇਡੀ ਕਰਤੀ ਹੈ ਸਪਟੈਂਬਰ ਤੋਂ, ਲਾਸਟ ਈਅਰ ਤੋਂ। ਬਟ ਇਹਨਾਂ ਨੇ ਇਹ ਚੀਜ਼ ਕਰੀ ਹੈ ਹੁਣ ਕਿ ਜਿਹੜੇ ਬੈਚਲਰ ਵਾਲੇ ਨੇ, ਜਿਨ੍ਹਾਂ ਦੀ ਹਾਲੇ ਤੱਕ ਸਿਰਫ 2 ਸਾਲ ਦੀ TR ਸੀਗੀ, ਜਿਹੜੇ ਇੰਡੀਆ ਤੋਂ ਬੱਚੇ ਇੱਥੇ ਆਉਣਗੇ, ਜਿਹੜੇ ਕਿ ਬੈਚਲਰ ਇਨ ਆਨਰਸ ਪੜ੍ਹਨਗੇ ਇਨ STEM ਆਕੂਪੇਸ਼ਨਸ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਐਂਡ ਮੈਥਮੈਟਿਕਸ, ਪੋਸਿਬਲੀ ਮੈਡੀਕਲ ਸ਼ਾਇਦ ਜੋੜ ਦੇਣ, ਪਰ ਮੈਂ ਹਾਲੇ STEM ਵਿੱਚ STEM ਹੀ ਇਨਕਲੂਡ ਕਰੂੰਗੀ ਕਿਉਂਕਿ ਇਹੀ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ। ਤਾਂ ਜਿਹੜੇ ਬੱਚੇ ਉਹ ਬੈਚਲਰ ਵਿਦ ਆਨਰਸ ਕਰਨਗੇ STEM ਦੀ ਕਿਸੇ ਨਾ ਕਿਸੇ ਆਕੂਪੇਸ਼ਨ 'ਚ ਜਾਂ STEM ਦੀ ਕਿਸੇ ਪੜ੍ਹਾਈ 'ਚ, ਉਹਨਾਂ ਨੂੰ 2 ਦੇ ਬਦਲੇ 3 ਸਾਲਾਂ ਦੀ TR ਮਿਲੇਗੀ। ਸੋ ਇਹ ਦੋ ਜਿਹੜੀਆਂ ਕੀ ਚੀਜ਼ਾਂ ਨੇ, ਜਿਹੜੀ ਇਹ ਫ੍ਰੀ ਟ੍ਰੇਡ ਅਗਰੀਮੈਂਟ ਜਾਂ ਬਾਇਲੈਟਰਲ ਅਗਰੀਮੈਂਟ ਜਿਹੜਾ ਇੰਡੀਆ ਦੇ ਔਰ ਆਸਟ੍ਰੇਲੀਆ ਦੇ ਵਿੱਚ ਹੋਇਆ, ਉਹ ਮਾਈਗ੍ਰੇਸ਼ਨ ਵੱਲੋਂ ਸਾਨੂੰ ਜਿਹੜੀ ਹੈ ਫਾਇਦਾ ਮਿਲਿਆ। ਰਾਈਟ, ਠੀਕ ਹੈ। ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ 2 ਸਾਲ ਦੇ ਬਜਾਏ 3 ਸਾਲ ਦਾ ਉਹਨਾਂ ਨੂੰ TR ਮਿਲੇਗਾ, ਤੇ ਪਹਿਲੇ ਹੁੰਦਾ ਸੀਗਾ ਕਿ 2 ਸਾਲ ਦਾ TR ਮਿਲਦਾ ਸੀ ਤੇ ਫਿਰ ਤੁਸੀਂ PR ਅਪਲਾਈ ਕਰ ਸਕਦੇ ਸੀਗੇ, ਤੇ ਇਟ ਮੀਨਸ ਕਿ ਹੁਣ 3 ਸਾਲ ਪਹਿਲਾਂ TR ਤੇ ਰਹੋ ਤੇ ਫਿਰ ਤੁਸੀਂ PR ਲਈ ਅਪਲਾਈ ਕਰ ਸਕਦੇ ਹੋ। ਨਾਟ ਨੈਸੈਸਰੀਲੀ ਸ਼ਮਾ ਜੀ, TR ਜਿਹੜੀ ਹੁੰਦੀ ਹੈ ਉਹ ਇੱਕ ਸਟੂਡੈਂਟ ਨੂੰ ਐਕਸਟਰਾ ਟਾਈਮ ਮਿਲਦਾ ਹੈ ਜਿਹਦੇ ਵਿੱਚ ਉਹ PR ਦੇ ਲਈ ਪ੍ਰਿਪੇਅਰ ਹੋ ਸਕਦਾ ਹੈ। ਹੁਣ ਕੁਝ ਸਟੂਡੈਂਟਸ, ਹੁਣ ਮੇਰੇ ਕੋਲ ਤੁਸੀਂ ਬਿਲੀਵ ਕਰੋ, ਆਈ ਥਿੰਕ ਪਰਸਨਲੀ, ਔਰ ਮੈਂ ਕਈ ਵਾਰੀ ਇੱਥੇ ਵੀ ਆਪਣੇ ਪਲੇਟਫਾਰਮ ਤੇ ਵੀ ਸਟੂਡੈਂਟਸ ਨੂੰ ਕਿਹਾ ਹੈ, ਜਿਹੜੇ ਕਿ ਆਪਣੀ ਕੰਟਰੀਜ਼ ਤੋਂ, ਚਾਹੇ ਇੰਡੀਆ, ਪਾਕਿਸਤਾਨ, ਨੇਪਾਲ, ਜਿੱਥੋਂ ਵੀ ਆ ਰਹੇ ਨੇ, ਬੰਗਲਾਦੇਸ਼, ਸ਼੍ਰੀਲੰਕਾ, ਉਹ ਆਲਰੇਡੀ ਕਈ ਬੱਚੇ ਬੈਚਲਰ ਪੜ੍ਹ ਕੇ ਆਉਂਦੇ ਨੇ, ਔਰ ਜਿਹੜੀ ਉਹ ਬੈਚਲਰ ਪੜ੍ਹ ਕੇ ਆਉਂਦੇ ਨੇ ਉਹਨਾਂ ਦੀ ਆਲਰੇਡੀ ਉਹਦੇ 'ਚ ਇੱਕ ਆਕੂਪੇਸ਼ਨ ਤਿਆਰ ਹੁੰਦੀ ਹੈ। ਸੋ ਸਟੂਡੈਂਟ ਵੀਜ਼ਾ ਦੇ ਦੌਰਾਨ ਵੀ ਉਹਨਾਂ ਦੀ PR ਤੇ ਪਾਥਵੇ ਬਣਦੇ ਨੇ। ਹੁਣ ਇਹ ਰੀਸੈਂਟਲੀ ਮੇਰੇ ਇੱਕ ਸਟੂਡੈਂਟ ਦਾ ਇਨਵੀਟੇਸ਼ਨ ਆਇਆ ਹੈ ਔਰ ਉਹਦਾ ਹੁਣ ਨੋਮੀਨੇਸ਼ਨ ਵੀ ਅਪਰੂਵ ਹੋ ਗਿਆ। ਉਹ ਬੱਚੇ ਨੇ ਵੀ ਜਿਹੜੀ ਬੈਚਲਰ ਕਰੀ ਸੀਗੀ ਆਪਣੀ ਹੋਮ ਕੰਟਰੀ ਤੋਂ, ਉਹਦੇ ਬੇਸਿਸ ਤੇ ਉਹਦਾ ਨੋਮੀਨੇਸ਼ਨ ਅਪਰੂਵ ਹੋਇਆ, ਜਦਕਿ ਇੱਥੇ ਦੀ ਪੜ੍ਹਾਈ ਉਹਨੇ ਕਰੀ, ਉਹਦੇ ਸਿਰਫ ਪੁਆਇੰਟਸ ਮਿਲੇ। ਸੋ ਜ਼ਰੂਰੀ ਨਹੀਂ ਹੈ ਕਿ ਤੁਸੀਂ ਪੂਰੇ 3 ਸਾਲ ਪਹਿਲਾਂ ਸਪੈਂਡ ਕਰਨੇ ਫਿਰ ਹੀ ਤੁਸੀਂ PR ਦੇ ਵੱਲ ਜਾ ਸਕਦੇ ਹੋ। ਇਨਫੈਕਟ ਇਹ ਬੈਨੀਫੀਸ਼ੀਅਲ ਇਸ ਕਰਕੇ ਹੈ ਕਿ ਕਈ ਵਾਰੀ ਸਟੂਡੈਂਟ ਨੂੰ ਐਕਸਪੀਰੀਅੰਸ ਦੀ ਜ਼ਰੂਰਤ ਹੁੰਦੀ ਹੈ ਔਰ ਉਹਦੇ ਕੋਲ ਟਾਈਮ ਘੱਟ ਹੁੰਦਾ ਤਾਂ ਜੌਬਸ ਨਹੀਂ ਮਿਲਦੀਆਂ। ਆਈ ਥਿੰਕ ਦਿਸ ਇਜ਼ ਵੇਅਰ ਇਟ ਵਿਲ ਹੈਲਪ them. So it's a good thing rather than a bad thing. ਰਾਈਟ, ਠੀਕ ਹੈ। ਤੇ ਜਦੋਂ ਤਨਵੀ ਜੀ ਇੱਥੇ ਜਿਹੜੇ ਐਜ਼ ਅ ਸਟੂਡੈਂਟ ਆਉਂਦੇ ਨੇ ਤੇ ਉਹ ਸਾਰੀ ਕੁਝ ਪੜ੍ਹਾਈ ਕਰਕੇ, ਸਾਰਾ ਐਕਸਪੀਰੀਅੰਸ ਲੈ ਕੇ, ਤੇ ਬਾਅਦ ਵਿੱਚ ਉਹਨਾਂ ਨੇ ਜਦੋਂ ਆਪਣੀ ਫਾਈਲ ਲੌਂਚ ਕਰਨੀ ਹੁੰਦੀ ਹੈ, ਉਹਦੇ ਵਿੱਚ ਇੱਕ ਫੈਕਟਰ ਹੁੰਦਾ ਕਿ ਉਹਨਾਂ ਨੇ ਪੁਲਿਸ ਕਲੀਅਰੈਂਸ ਲੈਣੀ ਹੁੰਦੀ ਆ, ਉਹਦੇ ਵਿੱਚ ਉਹਨਾਂ ਦਾ ਕਰੈਕਟਰ ਟੈਸਟ ਜਿਹੜਾ ਉਹ ਹੁੰਦਾ, ਤੇ ਸਾਰਾ ਕੁਝ ਕਰਨ ਦੇ ਬਾਵਜੂਦ ਜੇ ਕਰੈਕਟਰ ਟੈਸਟ ਨਹੀਂ ਪਾਸ ਹੋਇਆ ਤੇ ਉਹਨਾਂ ਦੇ ਥੋੜੀ ਪ੍ਰੋਬਲਮ ਹੋ ਸਕਦੀ ਹੈ PR ਦੀ, ਤੇ ਉਹਦੇ ਵਿੱਚ ਕੁਝ ਕਹਿੰਦੇ ਨੇ ਕਿ ਅਮੈਂਡਮੈਂਟਸ ਹੋਈਆਂ, ਤੇ ਉਹਨਾਂ ਬਾਰੇ ਜ਼ਰੂਰ ਤੁਸੀਂ ਅਪਡੇਟ ਦਿਓ। ਅਗੇਨ ਸ਼ਰਮਾ ਜੀ, ਬਿਲਕੁਲ ਕਰੈਕਟ ਕਹਿ ਰਹੇ ਹੋ ਤੁਸੀਂ। ਕੈਰੈਕਟਰ ਟੈਸਟ ਔਰ ਮੈਡੀਕਲ ਹੈਲਥ ਟੈਸਟ, ਇਹ ਦੋ ਇਹੋ ਜਿਹੀਆਂ ਚੀਜ਼ਾਂ ਨੇ, ਤੁਸੀਂ ਭਾਵੇਂ ਟੌਪ ਪ੍ਰੋਫਾਈਲ ਦੇ ਐਪਲੀਕੈਂਟ ਹੋ, ਜੇ ਤੁਹਾਡਾ ਵਨ ਆਫ ਦ ਟੂ, ਐਂਡ ਇਟ ਗੋਜ਼ ਫॉर द ਹੋਲ ਫੈਮਿਲੀ। ਜੇ ਤੁਸੀਂ ਲਾ ਕੇ ਚਲੋ ਕਿ ਇੱਕ ਫੈਮਿਲੀ ਆਫ 4 ਹੈ, ਜਿਹਦੇ 'ਚ 16 ਸਾਲ ਦਾ ਕੋਈ ਬੱਚਾ ਹੈ ਔਰ ਉਹਦੇ ਉੱਤੇ ਕੈਰੈਕਟਰ ਯਾਨੀ ਕਿ ਕੋਈ ਲੜਾਈ ਝਗੜੇ ਦਾ ਕੇਸ ਪਿਆ ਹੋਇਆ, ਜਾਂ ਉਹਨਾਂ 'ਚੋਂ ਜਿੱਦਾਂ ਕਈ ਕੇਸਿਸ 'ਚ ਇਹ ਦੇਖਿਆ ਜਾਂਦਾ ਕਿ ਬੱਚੇ ਨੂੰ ਕੋਈ I would say there are some problems ਜਿਹੜੀ ਕਿ ਬੱਚੇ ਨੂੰ ਸਪੈਸ਼ਲ ਨੀਡਸ ਚਿਲਡਰਨ ਹੁੰਦੇ ਨੇ, ਉਹਦੇ ਕਰਕੇ ਉਹ ਜੇ ਉਹ ਕੈਰੈਕਟਰ ਜਾਂ ਹੈਲਥ ਟੈਸਟ ਫੇਲ ਹੋ ਜਾਂਦੇ ਨੇ ਤਾਂ ਪੂਰੀ ਦੀ ਪੂਰੀ ਫੈਮਿਲੀ ਦਾ ਵੀਜ਼ਾ ਰਿਫਿਊਜ਼ ਹੋ ਸਕਦਾ ਹੈ। ਸੋ ਜਿਹੜੀ ਕੈਰੈਕਟਰ ਦੇ ਵਿੱਚ ਟੈਸਟ ਦੇ ਵਿੱਚ ਬਹੁਤ ਚਿਰ ਤੋਂ ਗੱਲ ਚੱਲ ਰਹੀ ਹੈ ਅਮੈਂਡਮੈਂਟਸ ਦੀ, ਔਰ ਇਹ ਇਸ ਤੱਕ ਇਹਨਾਂ ਨੇ ਇਸ ਲੈਵਲ ਤੱਕ ਲਿਆਂਦੀ ਹੈ। ਇਹਨਾਂ ਨੇ ਕਿਹਾ ਹੈ ਕਿ ਗਵਰਨਮੈਂਟ ਨੂੰ ਗਰਾਊਂਡਸ ਫॉर ਕੈਂਸਲੇਸ਼ਨ ਜਾਂ ਰਿਫਿਊਜ਼ਲ ਮਿਲ ਜਾਣਗੇ ਜੇ ਜਿਹੜਾ ਕਿ ਐਪਲੀਕੈਂਟ ਹੈ, ਜੇ ਉਹ ਕੋਈ ਵੀ ਕਨਵਿਕਟਡ, ਇਫ ਹੀ ਇਜ਼ ਕਨਵਿਕਟਡ ਆਫ ਐਨੀ offense, ਚਾਹੇ ਉਹ ਵਾਇਲੈਂਟ offense ਹੋਏ ਅਗੇਂਸਟ ਐਨੀ ਪਰਸਨ, ਵੈਪਨ ਦੇ ਰਿਲੇਟਡ, ਬ੍ਰੀਚ ਆਫ ਐਪਰੀਹੈਂਡਡ ਵਾਇਲੈਂਸ ਆਰਡਰਸ ਜਿਹੜੇ ਹੁੰਦੇ ਨੇ ਉਹੋ ਜਿਹੇ ਕਿਸੇ ਦੇ ਆਏ, ਜਾਂ ਫਿਰ ਕੋਈ ਵੀ ਸੈਕਸ਼ੂਅਲ ਉਹਨਾਂ ਦੇ ਉੱਤੇ ਉਹ ਪਿਆ ਹੋਏ, ਚਾਰਜ ਪਿਆ ਹੋਏ। ਸੋ ਇਹ ਸਾਰੀਆਂ ਦੀ ਸਾਰੀਆਂ ਅਸੌਲਟ ਵਗੈਰਾ। ਸੋ ਆਈ ਥਿੰਕ ਇਹ ਚੀਜ਼ ਜਿਹੜੀ ਆ ਹੁਣੇ ਹੋਰ ਚਾਂਸਸ ਨੇ ਕਿ ਉਹਨੂੰ ਸਟ੍ਰਿਕਟ ਕਰ ਦੇਣਗੇ, ਟਾਈਟ ਕਰ ਦੇਣਗੇ। ਇਹਨੂੰ ਕਹਿੰਦੇ ਨੇ ਪਬਲਿਕ ਇੰਟਰਸਟ ਕ੍ਰਾਈਟੇਰੀਆ।
ਜਦੋਂ ਕੋਈ ਬੰਦਾ ਇਹਨਾਂ ਚਾਰजेस ਆ ਮਤਲਬ ਕੋਈ ਐਸੀ ਟਾਈਪ ਦੀ ਚੀਜ਼ ਨੂੰ ਫੇਲ ਕਰਦਾ ਤਾਂ ਉਹਦੀ ਕੰਡੀਸ਼ਨਸ ਜਿਹੜੀਆਂ ਹੁੰਦੀਆਂ ਨੇ ਪਬਲਿਕ ਇੰਟਰਸਟ ਕ੍ਰਾਈਟੇਰੀਆ ਦੇ ਅਗੇਂਸਟ ਉਹਨਾਂ ਚੋਂ ਕਈਆਂ ਨੂੰ ਉਹ ਬ੍ਰੀਚ ਕਰ ਜਾਂਦਾ ਹੈ। ਸੋ ਇਮੀਗ੍ਰੇਸ਼ਨ ਵੀਜ਼ਾ ਕਿਸੇ ਵੀ ਟਾਈਮ ਉਹਨਾਂ ਦਾ ਕੈਂਸਲ ਕਰ ਸਕਦੀ ਹੈ ਜਾਂ ਫਿਰ ਲਾਇਆ ਹੋਇਆ ਵੀਜ਼ਾ ਰਿਫਿਊਜ਼ ਕਰ ਸਕਦੀ ਹੈ ਜੇ ਉਹਨਾਂ ਦੇ ਪਾਸ ਚਾਰजेस ਲੱਗੇ ਹੋਣ। ਆਈ ਥਿੰਕ ਇਹ ਇੰਪੋਰਟੈਂਟ ਇੱਥੇ ਹੈ ਕਿ ਆਪਣੇ ਬਹੁਤ ਸਾਰੇ ਪਾਸਟ ਅਨਫੋਰਚੂਨੇਟਲੀ ਬੱਚਿਆਂ ਦੇ ਕੇਸਿਸ ਸੁਣਨ ਚ ਆਏ ਸੀਗੇ ਜਿਹਦੇ ਚ ਆਈ ਥਿੰਕ ਵਾਇਲੈਂਸ ਹੈਡ ਬੀਨ a part of the activity. Social media ajkal hai ja ho gaya ki people actually find that to be a place to vent out their frustration ਔਰ ਉਹ ਫਿਰ ਕਰਦੇ ਕਰਦੇ ਕਈ ਵਾਰੀ ਫਿਜ਼ੀਕਲੀ ਵਾਇਲੈਂਸ ਦੇ ਉੱਤੇ ਚਲੀ ਜਾਂਦੀ ਹੈ ਜਾਂ ਇਵਨ ਸਮਟਾਈਮਸ ਪੀਪਲ ਡੋਨਟ ਅੰਡਰਸਟੈਂਡ ਕਿ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਵੀ ਇੱਕ ਦੂਜੇ ਨੂੰ ਥ੍ਰੈਟਨ ਕਰਦੇ ਆ ਉਹਦੇ ਵੀ ਚਾਰजेस ਪੈ ਸਕਦੇ ਨੇ। ਸੋ ਆਈ ਥਿੰਕ ਕੈਰੈਕਟਰ ਵਾਈਜ਼ ਇਟ ਗੋਜ਼ ਔਨ ਟੂ ਦ ਪੁਆਇੰਟ ਕਿ ਤੁਸੀਂ ਕਿਸੇ ਵੀ ਟਾਈਪ ਦੀ illegal या violent या I would say unlawful activity तो परहेज रखो। Try and stay away from these kind of activities. कोई जोश च आके किसी दी कोई instigation च आके don't go and join groups which are actually I don't know whatever is going on between them कि जिदे करके थोनू वीजा दे विच further problem है। So they are making these things more strict। हाले implement होनियां ने, हाले amendments चल रही ने। If once that is done ਤੇ ਫਿਰ ਉਹ ਕਿਸੇ ਵੀ ਪੁਆਇੰਟ ਤੇ ਕਿਸੇ ਦਾ ਵੀ ਵੀਜ਼ਾ ਕੈਨਸਲ ਕਰਕੇ ਉਹਨਾਂ ਨੂੰ ਵਾਪਸ ਭੇਜ ਸਕਦੇ ਨੇ। ਤੇ ਇੱਕ ਰੈਜ਼ੀਡੈਂਟ ਰਿਟਰਨ ਵੀਜ਼ਾ ਸੁਣਨ ਵਿੱਚ ਆਉਂਦਾ ਤੇ ਉਹਦੇ ਬਾਰੇ ਵੀ ਜ਼ਰੂਰ ਅਪਡੇਟ ਦੇਣਾ। ਸ਼ਮਾ ਜੀ ਰੈਜ਼ੀਡੈਂਟ ਰਿਟਰਨ ਵੀਜ਼ਾ ਹੁੰਦਾ ਹੈ ਕਿ ਜਦੋਂ ਤੁਸੀਂ ਇੱਕ ਪੀਆਰ ਤੁਹਾਨੂੰ ਮਿਲਦੀ ਹੈ ਫॉर ਐਗਜ਼ਾਮਪਲ ਕਿਸੇ ਬੰਦੇ ਨੂੰ 190 ਵੀਜ਼ਾ ਮਿਲਿਆ ਜਾਂ 186 ਵੀਜ਼ਾ ਮਿਲਿਆ ਤੇ ਜਦੋਂ ਤੁਹਾਨੂੰ ਪੀਆਰ ਮਿਲਦੀ ਹੈ ਤਾਂ ਪੀਆਰ ਇਜ਼ ਆਲਸੋ ਅ ਵੀਜ਼ਾ ਇਟਸ ਅ ਪਰਮਨੈਂਟ ਰੈਜ਼ੀਡੈਂਸੀ ਵੀਜ਼ਾ ਔਰ ਉਹ ਤੁਹਾਨੂੰ ਸਿਰਫ 5 ਇਅਰਸ ਦੇ ਟਰੈਵਲ ਰਾਈਟਸ ਦਿੰਦਾ ਹੈ। ਇਨਡੈਫੀਨਿਟਲੀ ਤੁਸੀਂ ਆਸਟ੍ਰੇਲੀਆ 'ਚ ਰਹਿ ਸਕਦੇ ਹੋ ਕੰਮ ਕਰ ਸਕਦੇ ਹੋ ਕੋਈ ਪ੍ਰੋਬਲਮ ਨਹੀਂ ਹੈ ਪਰ ਜੇ ਤੁਸੀਂ ਆਸਟ੍ਰੇਲੀਆ ਤੋਂ ਬਾਅਦ ਟਰੈਵਲ ਕਰਨਾ ਹੈ ਤਾਂ ਜੇ ਤੁਸੀਂ ਪੀਆਰ ਹੀ ਰੱਖਦੇ ਹੋ ਔਰ ਸਿਟੀਜ਼ਨਸ਼ਿਪ ਦੇ ਵੱਲ ਨਹੀਂ ਜਾਂਦੇ ਹੋ ਵਾਟਐਵਰ ਰੀਜ਼ਨਸ ਕਰਕੇ ਤੇ ਤੁਸੀਂ ਰੈਜ਼ੀਡੈਂਟ ਰਿਟਰਨ ਵੀਜ਼ਾ ਲੈ ਕੇ ਹੀ ਟਰੈਵਲ ਕਰ ਸਕਦੇ ਹੋ 5 ਸਾਲਾਂ ਤੋਂ ਬਾਅਦ। ਨਾ ਰੈਜ਼ੀਡੈਂਟ ਰਿਟਰਨ ਵੀਜ਼ਾ ਦੇ ਵਿੱਚ ਕੋਈ ਮੇਜਰ ਚੇਂਜ ਨਹੀਂ ਆਇਆ ਉਹਦੇ ਸਿਰਫ ਇੱਕ ਇਹੀ ਚੇਂਜ ਆਇਆ ਕਿ ਪਹਿਲਾਂ ਐਪਲੀਕੇਸ਼ਨ ਜਿਹੜੀ ਆ ਪੇਪਰ ਐਪਲੀਕੇਸ਼ਨਸ ਵੀ ਚਲੀ ਜਾਂਦੀਆਂ ਸੀਗੀਆਂ ਹੁਣ ਜਿਹੜੀ ਆ ਸੋਲੀ ਉਹ ਆਨਲਾਈਨ ਲੌਜਮੈਂਟ ਹੋ ਗਈ ਹੈ। ਸੋ ਆਈ ਥਿੰਕ ਜਿਹੜੇ ਸਪੈਸ਼ਲੀ ਜਿਹੜੇ ਲੋਕ ਹੁਣ ਅੱਗੇ ਪਾਉਣ ਲੱਗੇ ਨੇ ਐਪਲੀਕੇਸ਼ਨਸ if they are trying to make an application on their own try ਕਰੋ ਕਿ ਤੁਸੀਂ ਪੇਪਰ ਐਪਲੀਕੇਸ਼ਨ ਹੁਣ ਬਿਲਕੁਲ ਵੀ ਨਾ ਪਾਓ ਉਹ ਸਵਿਚ ਹੋ ਜਾਏਗੀ ਆਨਲਾਈਨ ਦੇ ਉੱਤੇ। ਸੋ ਆਨਲਾਈਨ ਅਕਾਊਂਟ ਬਣਾ ਕੇ ਹੋਰ ਵੀ ਜ਼ਿਆਦਾ ਸਿੰਪਲ ਹੈ ਉਹਦੇ ਥਰੂ ਪਾਈ ਜਾਏਗੀ। ਰਾਈਟ ਤੇ ਜੇ ਕੋਈ ਰੈਜ਼ੀਡੈਂਟ ਰਿਟਰਨ ਵੀਜ਼ਾ ਜਿਹੜਾ ਹੈ ਉਹ ਲੈ ਕੇ ਨਹੀਂ ਟਰੈਵਲ ਕਰਦਾ ਤੇ ਉਹਨੂੰ ਕੀ ਪ੍ਰੋਬਲਮਸ ਆ ਸਕਦੀਆਂ ਨੇ? ਸ਼ਮਾ ਜੀ ਬਹੁਤ ਕਾਮਨ ਚੀਜ਼ ਹੈ। ਕਈ ਲੋਕ ਹੈ ਹੁੰਦੇ ਨੇ ਪੀਆਰ ਲੈ ਕੇ ਆਸਟ੍ਰੇਲੀਆ ਇੱਕ ਵਾਰੀ ਆਉਂਦੇ ਨੇ ਪ੍ਰੀਟੀ ਮਚ ਐਕਟੀਵੇਟ ਕਰਨ ਲਈ ਆਪਣੀ ਪੀਆਰ ਐਂਡ ਦੈਨ ਦੇ ਗੋ ਬੈਕ ਬਿਕੋਜ਼ ਉਹਨਾਂ ਦੀ ਲਾਈਫ ਉੱਥੇ ਵਧੀਆ ਸੈਟਲਡ ਹੈ। I have had known people ਜਿਹੜੇ ਕਿ ਅੱਛੇ ਖਾਸੇ ਜੌਬਸ ਦੇ ਵਿੱਚ ਸੈਟਲਡ ਸੀਗੇ they were making good money back home in India ਪਾਕਿਸਤਾਨ ਜਿੱਥੋਂ ਵੀ ਸੀਗੇ ਆਸਟ੍ਰੇਲੀਆ ਆਏ ਪੀਆਰ ਐਕਟੀਵੇਟ ਕਰੀ ਮੁੜ ਕੇ ਵਾਪਸ ਚਲੇ ਗਏ ਬਿਕੋਜ਼ ਦੇ ਥੌਟ ਕਿ ਇੰਡੀਆ 'ਚ ਜ਼ਿਆਦਾ ਕੰਫਰਟ ਹੈ ਔਰ ਲੇਟਰ ਔਨ ਜਦੋਂ ਉਹਨਾਂ ਦੇ ਉਹ 5 ਸਾਲ ਟਰੈਵਲ ਦੇ ਐਕਸਪਾਇਰ ਹੋ ਗਏ ਉਸ ਤੋਂ ਬਾਅਦ ਉਹਨਾਂ ਨੂੰ ਆਸਟ੍ਰੇਲੀਆ ਪ੍ਰੀਟੀ ਮਚ ਐਂਟਰੀ ਨਹੀਂ ਮਿਲੀ ਕਿਉਂਕਿ ਜਦੋਂ ਤੁਹਾਨੂੰ ਪੀਆਰ ਮਿਲੀ ਹੁੰਦੀ ਹੈ ਔਰ ਤੁਸੀਂ ਉਸ ਤੋਂ ਬਾਅਦ ਵਿਜ਼ਟਰ ਵੀਜ਼ਾ ਪਾਉਂਦੇ ਹੋ ਤਾਂ ਉਹ ਵੀ ਨਹੀਂ ਮਿਲਣਾ ਔਰ ਟੈਕਨੀਕਲੀ ਤੁਸੀਂ ਆਸਟ੍ਰੇਲੀਆ ਤੋਂ ਬਾਹਰ ਹੀ ਫਸ ਗਏ ਹੋ। ਇਹ ਉਹਨਾਂ ਹੀ ਕੇਸਿਸ ਦੇ ਵਿੱਚ ਲੋਕਾਂ ਨੂੰ ਰੈਜ਼ੀਡੈਂਟ ਰਿਟਰਨ ਵੀਜ਼ਾ ਇਹ ਜਿਹੇ ਸਿਚੁਏਸ਼ਨ ਦੇ ਵਿੱਚ ਮਿਲਦਾ ਹੈ ਜੇ ਆਸਟ੍ਰੇਲੀਆ ਦੇ ਵਿੱਚ ਤੁਹਾਡੀ ਫੈਮਿਲੀ ਆਸਟ੍ਰੇਲੀਆ 'ਚ ਰਹਿੰਦੀ ਹੈ ਫॉर ਐਗਜ਼ਾਮਪਲ ਜਾਂ ਤੁਹਾਡੇ ਕੋਈ ਬਹੁਤ ਸਟਰੋਂਗ ਟਾਈਜ਼ ਨੇ ਜੇ ਤੁਸੀਂ ਆਪ ਫॉर ਐਗਜ਼ਾਮਪਲ ਆਈਲ ਸ਼ੇਅਰ ਅ ਕੇਸ ਜਿੱਥੇ ਹਸਬੈਂਡ ਵਾਸ ਹੈਵਿੰਗ ਅ ਵੈਰੀ ਗੁੱਡ ਜੌਬ ਇਨ ਦੁਬਈ ਔਰ ਉਹ ਕਹਿੰਦੇ ਵੀ ਮੈਂ ਆਪਣੇ ਵਾਈਫ ਔਰ ਬੱਚਿਆਂ ਨੂੰ ਇੱਥੇ ਰੱਖਣਾ ਚਾਹੁੰਦਾ ਬਿਕੋਜ਼ ਮਾਈ ਚਿਲਡਰਨ ਆਈ ਵੁੱਡ ਲਾਈਕ them to study in Australia। ਸੋ ਉਹਨਾਂ ਦੇ ਕੇਸਿਸ ਉਹਨਾਂ ਵਰਗੇ ਕੇਸਿਸ ਦੇ ਵਿੱਚ ਜੇ ਉਹਨਾਂ ਦਾ ਵੀਜ਼ਾ ਬਾਈ ਚਾਂਸ ਰੈਜ਼ੀਡੈਂਟ ਰਿਟਰਨ ਐਕਸਪਾਇਰ ਹੋ ਜਾਂਦਾ ਹੈ ਜਾਂ ਟਰੈਵਲ ਰਾਈਟਸ ਐਕਸਪਾਇਰ ਹੋ ਜਾਂਦੇ ਨੇ ਤਾਂ ਉਹ ਓਵਰਸੀਜ਼ ਤੋਂ ਪਾਉਂਦੇ ਨੇ ਤਾਂ ਫਿਰ ਵੀ ਲਾਈਕਲੀਹੁਡ ਜ਼ਾਰ ਕਿ ਫੈਮਿਲੀ ਟਾਈ ਇੱਥੇ ਹੈ ਬਟ ਫॉर ਸਮਬਡੀ ਜਿਹਦੀ ਪੂਰੀ ਦੀ ਪੂਰੀ ਫੈਮਿਲੀ ਓਵਰਸੀਜ਼ ਹੈ ਇਟਸ ਵੈਰੀ ਡਿਫਿਕਲਟ ਫॉर them to get a visa। ਸੋ ਆਈ ਥਿੰਕ ਇਸ ਕਰਕੇ ਧਿਆਨ ਰੱਖੋ ਕਿ ਤੁਹਾਡੇ ਪੀਆਰ ਤੋਂ ਬਾਅਦ ਸਿਰਫ 5 ਸਾਲ ਲਈ ਟਰੈਵਲ ਰਾਈਟਸ ਹੁੰਦੇ ਨੇ ਔਰ ਆਸਟ੍ਰੇਲੀਆ ਜੇ ਤੁਸੀਂ ਨਹੀਂ ਵੀ ਆਸਟ੍ਰੇਲੀਆ 'ਚ ਰਹਿਣਾ ਚਾਹ ਰਹੇ ਤਾਂ ਆਓ 3-4 ਮਹੀਨੇ ਤੁਸੀਂ ਸਪੈਂਡ ਕਰੋ ਜਾਂ ਫਿਰ ਸਾਲ 'ਚ ਕਦੀ ਵਾਰੀ ਆਓ ਸੋ ਐਜ਼ ਦੈਟ ਆਸਟ੍ਰੇਲੀਆ ਕੈਨ ਸੀ ਦੈਟ ਯੂ ਹੈਵ ਸਮ ਕਮਿਟਮੈਂਟ ਐਂਡ ਜਦੋਂ ਫਾਈਨਲੀ ਜਦੋਂ ਤੁਹਾਡਾ ਵੀਜ਼ਾ ਐਕਸਪਾਇਰ ਹੋਣ ਵਾਲਾ ਰੈਜ਼ੀਡੈਂਟ ਰਿਟਰਨ ਵੀਜ਼ਾ ਲਵਾ ਕੇ ਹੀ ਫਿਰ ਤੁਸੀਂ ਕੰਟਰੀ ਛੱਡੋ ਨਹੀਂ ਤੁਹਾਡੀ ਪੀਆਰ ਖਤਮ ਹੋ ਜਾਏਗੀ ਟੈਕਨੀਕਲੀ ਇਨ ਲੇਮੈਨਸ ਟਰਮ ਜਿਵੇਂ ਕਹਾਂ। ਜੇ ਕਿਸੇ ਨੇ ਤਨਵੀ ਜੀ ਮਤਲਬ ਕਿ ਹੌਲੀਡੇਜ਼ ਵਾਸਤੇ ਹੀ ਜਾਣਾ ਹੈ 1-2 ਮਹੀਨਿਆਂ ਵਾਸਤੇ ਜਾਂ 3 ਮਹੀਨਿਆਂ ਵਾਸਤੇ ਤੇ ਉਹਨਾਂ ਨੂੰ ਵੀ ਇਹ ਰੈਜ਼ੀਡੈਂਟ ਰਿਟਰਨ ਵੀਜ਼ਾ ਲੈ ਕੇ ਜਾਣਾ ਚਾਹੀਦਾ? ਸ਼ਮਾ ਜੀ ਡਿਪੈਂਡ ਕਰਦਾ ਹੈ ਜੇ ਦੇ ਆਰ ਔਨ ਦ ਲਾਸਟ ਦੇ 5th ਈਅਰ ਔਰ ਉਹਨਾਂ ਦਾ ਪੀਆਰ ਦਾ ਪਾਰਟ ਖਤਮ ਹੋ ਰਿਹਾ ਤਾਂ ਡੈਫੀਨਿਟਲੀ ਦੇ ਸ਼ੁਡ ਟੇਕ ਅ ਰੈਜ਼ੀਡੈਂਟ ਰਿਟਰਨ ਵੀਜ਼ਾ ਬਿਫੋਰ ਦੇ ਟਰੈਵਲ ਬਿਕੋਜ਼ ਮੋਸਟ ਆਫ ਦ ਕੇਸਿਸ ਦੇ ਵਿੱਚ
ਜਿਹੜੇ border security ਵਾਲੇ officers ਨੇ, ਹਾਲਾਂਕਿ ਉਹ they are not obligated to inform you of that, but they may inform you at the airport only ਕਿ ਤੁਹਾਡਾ resident return visa ਪਾਉਣਾ ਪੈਣਾ, because ਤੁਸੀਂ ਜੇ ਗਏ ਤਾਂ ਗਏ, you would be stuck overseas at least ਜਦ ਤੱਕ visa grant ਨਹੀਂ ਹੁੰਦਾ later on, ਜੇ ਹੋ ਸਕਦਾ ਤਾਂ ਡੈਫੀਨਿਟਲੀ ਜੇ ਤੁਸੀਂ ਫਾਈਨਲ ਈਅਰ ਚੋਂ 5th ਈਅਰ ਚੋਂ ਜੇ ਤੁਸੀਂ ਸਿਟੀਜ਼ਨਸ਼ਿਪ ਨਹੀਂ ਲੈਣਾ ਚਾਹ ਰਹੇ ਹੋ, ਸੋ ਇਟਸ ਬੈਟਰ ਵੀ ਤੁਸੀਂ ਆਪਣਾ ਰੈਜ਼ੀਡੈਂਟ ਰਿਟਰਨ ਵੀਜ਼ਾ ਪਾ ਦਿਓ, ਐਂਡ ਜਦੋਂ ਤੁਹਾਨੂੰ ਰੈਜ਼ੀਡੈਂਟ ਰਿਟਰਨ ਵੀਜ਼ਾ ਮਿਲ ਜਾਏਗਾ, ਕਈ ਕੇਸਿਸ 'ਚ ਤਾਂ ਜੀ ਉਹ ਪੂਰਾ 3 to 5 ਇਅਰਸ ਦਾ ਦੁਬਾਰਾ ਮਿਲ ਜਾਂਦਾ, ਸੋ ਬਿਕਾਜ਼ ਔਰ ਮੋਸਟ ਆਫ ਦ ਕੇਸਿਸ 'ਚ ਲੋਕ ਇਹ ਤਾਂ ਨਹੀਂ ਲੈਂਦੇ ਸਿਟੀਜ਼ਨਸ਼ਿਪ ਕਈ ਵਾਰੀ ਕਿਉਂਕਿ ਉਹ ਕੈਰੈਕਟਰ ਗਰਾਊਂਡਸ ਦੇ ਵਿੱਚ ਉਹ ਮੀਟ ਨਹੀਂ ਕਰ ਰਹੇ ਹੁੰਦੇ, ਜਾਂ ਫਿਰ ਇਹ ਹੁੰਦਾ ਹੈ ਕਿ ਉਹਨਾਂ ਦੀ ਕੋਈ ਪ੍ਰੋਪਰਟੀ ਜਾਂ ਕੋਈ ਇਹੋ ਜਿਹੀ ਕਮਿਟਮੈਂਟ ਹੁੰਦੀ ਹੈ ਓਵਰਸੀਜ਼ ਦੇ ਵਿੱਚ, ਜਿਹਦੇ ਕਰਕੇ ਉਹਨਾਂ ਨੂੰ ਇੰਡੀਅਨ ਸਿਟੀਜ਼ਨਸ਼ਿਪ ਜਾਂ ਆਪਣੀ ਕੰਟਰੀ ਦੀ ਜੇ ਡਿਊਅਲ ਸਿਟੀਜ਼ਨਸ਼ਿਪ ਨਹੀਂ ਆਫਰ ਹੁੰਦੀ, ਤਾਂ ਉਹ ਛੱਡ ਕੇ ਨੁਕਸਾਨ ਹੁੰਦਾ ਹੈ। ਆਈ ਥਿੰਕ ਦੈਟ ਵੇ ਦੇ ਵੁੱਡ ਨਾਟ ਵਾਂਟ ਟੂ ਗੋ ਫॉर ਅ ਸਿਟੀਜ਼ਨਸ਼ਿਪ, ਫਿਰ ਉਹਨਾਂ ਨੂੰ ਰੈਜ਼ੀਡੈਂਟ ਰਿਟਰਨ ਵੀਜ਼ਾ ਲੈ ਕੇ ਹੀ ਜਾਣਾ ਚਾਹੀਦਾ ਹੈ। ਜੀ, ਤੇ ਤਾਂ ਨਹੀਂ, ਜੇ ਆਪਾਂ ਕੋਲ ਕੁਝ ਸਵਾਲ ਆਏ ਹੋਏ ਨੇ ਉਹਨਾਂ ਦੇ ਆਪਾਂ ਜਵਾਬ ਦੇਵਾਂਗੇ, ਪਰ ਉਸ ਤੋਂ ਪਹਿਲਾਂ ਸਟੇਟਸ ਐਂਡ ਟੈਰੀਟਰੀਜ਼ ਦੀ ਕੋਈ ਵੀ ਅਪਡੇਟ ਹੋਵੇ ਉਹ ਜ਼ਰੂਰ ਸਾਡੇ ਨਾਲ ਸਾਂਝੀ ਕਰੋ, ਤੇ ਫਿਰ ਆਪਾਂ ਜਿਹੜੀਆਂ ਕੁਐਰੀਜ਼ ਨੇ ਉਹਨਾਂ ਦੇ ਵੱਲੇ ਚੱਲਾਂਗੇ। ਕੁਇਕਲੀ ਸ਼ਮਾ ਜੀ, ਨਾਰਦਰਨ ਟੈਰੀਟਰੀ ਤੋਂ ਸ਼ੁਰੂ ਕਰਦੇ, ਪਰ ਨਾਰਦਰਨ ਟੈਰੀਟਰੀ ਆਲਮੋਸਟ ਕਲੋਜ਼ਡ ਹੈ, ਇਹਨਾਂ ਨੂੰ ਥੋੜੀ ਜਿਹੀ ਇੰਟਰਿਮ ਸੀਟਸ ਮਿਲੀਆਂ ਸੀਗੀਆਂ, ਬਟ ਸੋ ਫਾਰ ਉਹ ਜਿਹੜੀਆਂ ਉਹਨਾਂ ਦੀ ਪਾਈਪਲਾਈਨ ਦੇ ਵਿੱਚ ਐਪਲੀਕੇਸ਼ਨਸ ਨੇ ਸਿਰਫ ਉਹਨਾਂ ਨੂੰ ਕੇਟਰ ਕਰ ਰਹੇ ਨੇ, ਸੋ ਨਵੀਆਂ ਐਪਲੀਕੇਸ਼ਨਸ ਨਾ ਪਾਇਓ। ਕੁਈਨਜ਼ਲੈਂਡ ਇਜ਼ ਆਲਸੋ ਆਲਮੋਸਟ ਔਨ ਦ ਵਰਜ, ਫਿਨਿਸ਼ ਹੋ ਚੁੱਕਿਆ ਆਲਮੋਸਟ ਉਹਨਾਂ ਦਾ ਸਾਰਾ ਕੋਟਾ। ਨਿਊ ਸਾਊਥ ਵੇਲਸ ਦਾ 491 ਦਾ ਜਿਹੜਾ ਰਾਊਂਡ ਸੀਗਾ, ਫਾਈਨਲ ਰਾਊਂਡ, ਫਾਈਨਲ ਵਿੰਡੋ, ਉਹ ਫਿਨਿਸ਼ ਹੋ ਚੁੱਕੀ ਹੈ, ਉਹਦੇ ਇਨਵੀਟੇਸ਼ਨ ਸੋ ਫਾਰ ਆ ਚੁੱਕੇ ਨੇ। ਹਾਲੇ ਤੱਕ ਇਹਨਾਂ ਨੇ ਕੋਈ ਇਹੋ ਜਿਹੀ ਇੰਡੀਕੇਸ਼ਨ ਨਹੀਂ ਦਿੱਤੀ ਕਿ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਇੱਕ ਦੁਬਾਰਾ ਇਹ ਓਪਨ ਕਰਨਗੇ, ਜਦਕਿ ਮੇਰੇ ਐਨਾਲਿਸਿਸ ਦੇ ਹਿਸਾਬ ਨਾਲ there are seats that they have remaining, so chances are probably ਜੂਨ ਦੇ ਨੇੜੇ ਤੇੜੇ ਸ਼ਾਇਦ ਇਹ ਲੋਕ ਇੱਕ ਛੋਟੀ ਜਿਹੀ ਵਿੰਡੋ ਆਰਡੀਐਸ ਦੇ ਥਰੂ ਓਪਨ ਕਰਨ। ਵਿਕਟੋਰੀਆ ਨੂੰ ਐਕਸਟਰਾ ਸੀਟਸ ਮਿਲੀਆਂ ਨੇ, ਸੋ ਵਿਕਟੋਰੀਆ ਵੱਲੋਂ 491 ਦੇ ਵਧੀਆ ਇਨਵੀਟੇਸ਼ਨਸ ਆਏ ਨੇ, 190 ਦੇ ਵੀ ਹੁਣ ਲੇਟਲੀ ਆਏ ਨੇ, ਸੋ ਦੈਟ ਆਲਸੋ ਇਜ਼ ਗੋਇੰਗ ਗੁੱਡ। ਸਾਊਥ ਆਸਟ੍ਰੇਲੀਆ ਦੇ ਕੋਲ ਵੀ ਕਾਫੀ ਸੀਟਸ ਐਕਸਟਰਾ ਆਈਆਂ ਨੇ, ਸੋ ਦੇ ਆਰ ਆਲਸੋ ਗੋਇੰਗ ਗੁੱਡ ਸੋ ਫਾਰ। ਵੈਸਟਰਨ ਆਸਟ੍ਰੇਲੀਆ ਆਲਸੋ ਰੀਓਪਨ, ਵੈਸਟਰਨ ਆਸਟ੍ਰੇਲੀਆ ਦਾ ਅਪ੍ਰੈਲ ਦੀ ਬਿਗਨਿੰਗ 'ਚ ਇੱਕ ਰਾਊਂਡ ਹੋ ਕੇ ਹਟਿਆ, ਔਰ ਇਹਨਾਂ ਨੂੰ ਰਾਊਂਡ ਅਬਾਊਟ 1000 ਸੀਟ ਮਿਲੀਆਂ ਨੇ, ਸੋ ਆਈ ਥਿੰਕ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਤੁਸੀਂ ਆਪਣੀ ਫਾਈਲ ਡੈਫੀਨਿਟਲੀ EOI ਪਾ ਕੇ ਪਾ ਸਕਦੇ ਹੋ। ਬਟ ਸਭ ਤੋਂ ਮੇਜਰ ਚੀਜ਼ ਜਿਹੜੀ ਆਪਾਂ ਗੱਲ ਕਰਾਂਗੇ ਤਸਮਾਨੀਆ ਦੀ, ਐਂਡ ਆਈ ਵੁੱਡ ਨਾਟ ਟੇਕ ਟੂ ਮਚ ਟਾਈਮ ਫॉर ਦਿਸ ਬਿਕਾਜ਼ ਇਟਸ ਅ ਹੋਲ ਨਿਊ ਟੌਪਿਕ, ਕਿਸੇ ਟਾਈਮ ਤੇ ਆਪਾਂ ਤਸਮਾਨੀਆ ਦੇ ਚੇਂਜਸ ਦੀ ਗੱਲ ਕਰਾਂਗੇ। ਇਹਨਾਂ ਨੇ ਕੁਝ ਚੇਂਜਸ ਪ੍ਰਪੋਜ਼ ਕਰ ਰਹੇ ਨੇ ਜਿਹੜੀ ਕਿ ਨੈਕਸਟ ਫਾਈਨੈਂਸ਼ੀਅਲ ਈਅਰ ਦੇ ਵਿੱਚ ਇੰਪਲੀਮੈਂਟ ਕਰਨ ਦੇ ਸਕੋਪ ਨੇ। ਦੇ ਹੈਡ ਜਸਟ ਸੈਂਡ ਦੋਸ ਥਰੂ ਟੂ ਅਸ ਸੋ ਐਸ ਦੈਟ ਵੀ ਕੁਡ ਹੈਵ ਐਨ ਆਈਡੀਆ, ਔਰ ਆਪਾਂ ਅੱਗੇ ਸਟੂਡੈਂਟਸ ਨੂੰ ਥੋੜਾ ਜਿਹਾ ਅਲਰਟ ਕਰ ਸਕੀਏ, ਪ੍ਰਿਪੇਅਰ ਕਰ ਸਕੀਏ। ਉਹਦੇ ਅਕੋਰਡਿੰਗਲੀ ਕੁਝ ਚੀਜ਼ਾਂ ਤਾਂ ਇਹ ਹੋਣਗੀਆਂ ਕਿ ਜੇ ਤੁਸੀਂ ਉੱਥੇ ਸਿੰਪਲ ਜਿਹੜੀ ਡਿਪਲੋਮਾ ਲੀਡਿੰਗ ਟੂ ਐਡਵਾਂਸ ਡਿਪਲੋਮਾ ਵਾਲੀ ਪੜ੍ਹਾਈ ਲੈ ਕੇ ਲੀਡਰਸ਼ਿਪ ਐਟਸੈਟਰਾ ਲੈਣ ਜਾ ਰਹੇ ਹੋ, that would be of no use, and ਉਹ ਮੈਂ ਪਹਿਲੇ ਦਿਨੋਂ ਹੀ ਕਹਿ ਰਹੀ ਹਾਂ, it's an unnecessary expense and a waste of time। ਸੋ ਜੇ ਤੁਸੀਂ ਉੱਥੇ ਪੜ੍ਹਨ ਜਾਣਾ, ਤੁਸੀਂ ਕੋਈ ਇਹੋ ਜਿਹੀ ਚੀਜ਼ ਤੁਹਾਨੂੰ ਪੜ੍ਹਨੀ ਪੈਣੀ ਹੈ ਜਿਹਦੇ ਰਿਲੇਟਿਡ ਤੁਸੀਂ ਅੱਗੇ ਫਰਦਰ ਕੰਮ ਦਿਖਾ ਸਕੋ। ਬਟ ਔਨ ਦਾ ਕੰਟਰੀ ਜਿਹੜੇ ਕੰਮ ਦੀ ਗੱਲ ਕਰੀਏ, ਜਿਹੜਾ ਫਿਲਹਾਲ ਫੁੱਲ ਟਾਈਮ ਰਿਕੁਆਇਰਮੈਂਟ ਸੀਗੀ, ਹੁਣ ਉਹ ਚਾਂਸਸ ਨੇ ਕਿ ਉਹਨੂੰ ਪਾਰਟ ਟਾਈਮ ਐਕਸੈਪਟ ਕਰਨਾ ਸ਼ੁਰੂ ਕਰ ਦੇਣ। ਇਹਨਾਂ ਨੇ ਇੱਕ ਲੇਟਲੀ ਇੱਕ ਨਵੀਂ ਕੈਟੇਗਰੀ ਐਡ ਕਰਨ ਦਾ ਸੋਚਿਆ, ਜਿਹੜੀ ਕਿ ਬੜੀ ਇੰਟਰਸਟਿੰਗ ਹੈ, ਐਂਡ ਆਈ ਥਿੰਕ ਇਟ ਇਜ਼ ਗੋਇੰਗ ਟੂ ਬੀ ਅ ਵੈਰੀ ਫੇਵਰੇਬਲ ਕੈਟੇਗਰੀ, ਵਿਚ ਇਜ਼ ਅ ਲੌਂਗ ਟਰਮ ਟੈਸਮੇਨੀਅਨ ਰੈਜ਼ੀਡੈਂਟ। ਜੇ ਬੰਦੇ 2 ਸਾਲਾਂ ਤੋਂ ਉੱਥੇ ਰਹਿ ਰਹੇ ਨੇ ਤਾਂ ਉਹ 491 ਲਈ ਕੁਆਲੀਫਾਈ ਕਰਨਗੇ, ਔਰ 10 ਸਾਲਾਂ ਤੋਂ ਉੱਥੇ ਰਹਿ ਰਹੇ ਸੋ ਆਈ ਥਿੰਕ ਤਸਮਾਨੀਆ ਦੇ ਚੇਂਜਸ ਦੇ ਉੱਤੇ ਨਜ਼ਰ ਰੱਖਣ ਵਾਲੀ ਗੱਲ ਹੈ। ਜੁਲਾਈ ਦੇ ਸਾਰੇ ਚੇਂਜਸ ਆਣਗੇ, ਐਂਡ ਆਫ ਕੋਰਸ ਵੀਲ ਬ੍ਰਿੰਗ ਅਨਦਰ ਸੈਸ਼ਨ ਟੂ ਐਕਸਪਲੇਨ ਇਨ ਡੀਟੇਲ ਅਬਾਊਟ ਤਸਮਾਨੀਆ। ਬਟ ਫॉर ਨਾਓ I think New South Wales ਦਾ 190 so far open ਹੈ, Victoria is still open, Tasmania ਦੀ ਪਾਈਪਲਾਈਨ ਵਾਲੀ ਐਪਲੀਕੇਸ਼ਨਸ ਹੀ ਚੱਲ ਰਹੀਆਂ ਨੇ, SA open ਔਰ Western Australia open ਹੈ। ਤੇ ਸਾਡੇ ਨਾਲ ਇੱਥੇ ਜੁੜੇ ਹੋਏ ਨੇ ਮਨਵਿੰਦਰ ਸਿੰਘ ਮਾਨ ਜੀ, ਤੇ ਉਹ ਪੁੱਛ ਰਹੇ ਨੇ ਕਿ I want to know how much time it will take to get PSA approved, and I also applied TR, so how long it will take? And they said it's in Kukri. ਮਨਵਿੰਦਰ ਜੀ, ਯੂਜੂਅਲੀ 2 ਮਹੀਨੇ ਲੱਗ ਜਾਂਦੇ ਨੇ TRA ਵੱਲੋਂ ਆਊਟਕਮ ਆਉਣ 'ਚ, ਪਰ ਤੁਸੀਂ ਇਹ ਧਿਆਨ ਰੱਖਿਓ ਵੀ ਤੁਹਾਡੇ ਇੰਪਲੋਇਰ ਜਿਹੜੇ ਨੇ ਉਹ ਅਵੇਲੇਬਲ ਹੋਣ, ਕਿਉਂਕਿ ਉਹ ਕਈ ਵਾਰੀ ਉਹ ਕਾਲ ਕਰਦੇ ਨੇ। ਅੱਛਾ, ਇੱਕ ਚੀਜ਼, ਬਿਕੋਜ਼ ਯੂ ਮੈਂਸ਼ਨ that I'll share my experience with one of these applications for TRA, ਕੁਕਰੀ ਦੀ ਹੀ ਐਪਲੀਕੇਸ਼ਨ ਸੀਗੀ। ਜਿਹੜਾ ਐਪਲੀਕੈਂਟ ਸੀਗਾ, ਉਹਨਾਂ ਦਾ ਜਿਹੜਾ ਬਿਜ਼ਨਸ ਸੀਗਾ, ਉਹਦੀ ਇੰਟਰਨੈਟ ਪ੍ਰੈਜ਼ੈਂਸ ਨਹੀਂ ਸੀਗੀ, ਗੂਗਲ ਪ੍ਰੈਜ਼ੈਂਸ ਨਹੀਂ ਸੀ, ਸੋ ਉਹਦੇ ਕਰਕੇ ਉਹਨਾਂ ਦੀ ਫਾਈਲ ਡਿਲੇ ਹੋ ਗਈ ਸੀਗੀ। ਉਹਨਾਂ ਦੇ came back to us and then they asked us to provide an explanation on why do they not have a Google presence, yeah there were certain, so I think ਇਹ ਸਾਰੀਆਂ ਫੈਕਟਰਸ ਵੀ ਮੈਟਰ ਕਰਦੇ ਨੇ। ਸੋ ਮੇਕ ਸ਼ੋਰ ਕਿ ਤੁਸੀਂ ਕਾਗਜ਼ ਇਹ ਜਿਹੇ ਤਰੀਕੇ ਲਾਇਆ ਕਿ ਉਹਨਾਂ ਨੂੰ ਸਾਰਾ ਐਵੀਡੈਂਸ ਜਿਹੜਾ ਚਾਹੀਦਾ ਉਹ ਅਵੇਲੇਬਲ ਹੋ ਰਿਹਾ ਹੈ ਇੰਟਰਨੈਟ ਦੇ ਥਰੂ ਵੀ, and then of course if there is a call made
to verify your experience, your supervisor or your owner is there to answer that call. But it can take 2 months. Thank you, Manvinder ji. And Saroj was asking, hello, ma'am, how's the chances of getting visitor visa for spouse of permanent resident? How long it usually take? Well, Saroj, it's very difficult to get a visitor visa for the spouse of a permanent resident because they know your intention. Your intentions are to bring your spouse here on a visitor visa and lodge their partner visa. So I think if you're looking to lodge the visitor visa before the partner visa, then the likelihoods are very slim. But if it's on the other way around, if you're lodging the partner visa first, offshore partner visa, which is 309, and after that you lodge the visitor visa, then the chances are very strong. Thank you, Surajji. And Sudeep Kaur ji is asking, I have done diploma of early childhood education and care. How can I get PR through this course? I'm 42 years old now, and I'm on my TR. Or suggest any course lead to PR, which I will do on my TR. Sukhdeep ji, ਇੱਕ ਤਾਂ ਤੁਹਾਡਾ age factor ਚਲੋ you have at least 2 to 3 years. 45 the day you turn 45 is when the options are going to start closing for you. But ਜਿਹੜਾ ਤੁਸੀਂ ਕੋਰਸ ਕਰਿਆ ਡਿਪਲੋਮਾ ਆਫ अर्ਲੀ ਚਾਈਲਡਹੁੱਡ ਐਂਡ ਕੇਅਰ, ਇਹਦੇ ਚ TR ਤਾਂ ਲੈਣੀ ਆਸਾਨ ਹੈ, ਪਰ PR ਇਟਸ ਵੈਰੀ ਡਿਫਿਕਲਟ ਬਿਕੋਜ਼ ਚਾਈਲਡ ਕੇਅਰ ਸੈਂਟਰ ਮੈਨੇਜਰ ਦੀ ਪੋਜੀਸ਼ਨ ਤੇ ਤੁਹਾਨੂੰ ਘੱਟੋ ਘੱਟ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੁੰਦਾ। ਸੋ ਆਈ ਥਿੰਕ ਯੂ ਕੈਨ ਪੋਸੀਬਲੀ ਟਰਾਈ ਡਾਮਾ ਜੇ ਕਿਸੇ ਰੀਜਨਲ ਏਰੀਆ ਚੋਂ, ਨਹੀਂ ਤਾਂ ਆਈ ਥਿੰਕ ਆਈ ਨੀਡ ਟੂ ਰੀਲੀ ਵੈਰੀਫਾਈ ਐਂਡ ਚੈੱਕ ਕਿੰਨਾ ਟਾਈਮ ਰਹਿ ਗਿਆ ਤੁਹਾਡੀ TR ਤੇ, ਔਰ ਤੁਸੀਂ ਬੈਕਗ੍ਰਾਉਂਡ ਚ ਕੀ ਪੜ੍ਹਾਈ ਕਰੀ ਹੋਈ ਹੈ, ਫੇਰ ਹੀ ਮੈਂ ਤੁਹਾਨੂੰ ਐਡਵਾਈਸ ਕਰ ਸਕਦੀ ਹਾਂ। ਆਈ ਥਿੰਕ ਯੂ ਬੈਟਰ ਕਾਲ ਮਾਈ ਨੰਬਰ, ਆਫਿਸ ਕਾਲ ਕਰ ਲਿਓ, ਐਂਡ ਦੈਨ ਆਈਲ ਬੀ ਏਬਲ ਟੂ give you more details once I've assessed your profile. ਸੁਖਦੇਵ ਜੀ ਨੰਬਰ ਇਸ ਟਾਈਮ ਤੇ ਫਲੈਸ਼ ਹੋ ਰਿਹਾ ਸਕਰੀਨ ਤੇ, ਤੁਸੀਂ ਨੋਟ ਕਰਕੇ ਤੇ ਅਪਾਇੰਟਮੈਂਟ ਲੈ ਸਕਦੇ ਹੋ। ਐਂਡ ਮਨਵਿੰਦਰ ਸਿੰਘ ਮਾਨ ਜੀ ਦਾ ਦੂਸਰਾ ਸਵਾਲ ਆਇਆ, ਉਹ ਕਹਿੰਦੇ ਕਿ ਮੈਮ ਆਈ ਵਾਂਟ ਟੂ ਬ੍ਰਿੰਗ ਮਾਈ ਸਿਬਲਿੰਗਸ ਹੀਅਰ, ਸੋ ਵਾਟਸ ਦ ਬੈਸਟ ਆਪਸ਼ਨ ਵਿਜ਼ਟਰ ਔਰ ਸਟੂਡੈਂਟ ਵੀਜ਼ਾ? She is 25 and did masters in India, masters of arts. Manvinder, ਦੇਖੋ there are chances students can get a visitor visa, ਬੱਚਿਆਂ ਨੂੰ visitor visa ਮਿਲ ਸਕਦਾ ਹੈ ਜੇ ਉਹਨਾਂ ਦੀ ਇੱਕ travel history ਬਣੀ ਹੋਏ, ਜੇ ਪਾਸਟ 'ਚ ਉਹ ਕਿਸੇ ਹੋਰ ਕੰਟਰੀਜ਼ 'ਚ travel ਕਰੇ ਹੋਏ ਨੇ ਤਾਂ। ਬਟ ਇਫ ਸ਼ੀ ਹੈਜ਼ ਨਾਟ ਹੈਡ ਐਨੀ travel history, ਕਿਤੇ travel ਵੀ ਨਹੀਂ ਕਰੇ ਹੋਏ ਨੇ, ਜੌਬ ਵਗੈਰਾ ਵੀ ਵਧੀਆ ਨਹੀਂ ਹੈਗੀ, ਕੋਈ financial ties ਵੀ ਨਹੀਂ ਹੈ, ਸੋ ਆਈ ਥਿੰਕ then it is better ਕਿ ਉਹ ਸਟੂਡੈਂਟ ਦੇ ਵੱਲ ਹੀ ਜਾਣ। ਬਟ ਅਗੇਨ ਸਟੂਡੈਂਟ ਵੀ ਜੇ ਤੁਸੀਂ ਲਾਓਗੇ, ਟਰਾਈ ਕਰਿਓ ਕਿ ਗੋ ਫॉर ਅ ਗੁੱਡ ਯੂਨੀਵਰਸਿਟੀ ਐਂਡ ਗੁੱਡ ਕੋਰਸ, ਬਿਕੋਜ਼ ਆਪਾਂ ਅੱਗੇ ਗੱਲ ਕਰਨ ਵਾਲੇ ਆ ਸਟੂਡੈਂਟ ਵੀਜ਼ਾ ਦੇ ਵਿੱਚ ਕੁਝ ਕੰਡੀਸ਼ਨਸ ਦੇ ਚੇਂਜਸ ਆ ਰਹੇ ਨੇ, ਜਿਹੜੇ ਕਿ ਲੇਟਰ ਔਨ ਉਹਨਾਂ ਨੂੰ ਕੋਰਸ ਚੇਂਜ ਕਰਨ ਲਈ ਇਸ਼ੂ ਕ੍ਰੀਏਟ ਕਰ ਸਕਦੇ ਨੇ। ਸੋ ਆਈ ਥਿੰਕ ਇਫ ਸ਼ੀ ਇਜ਼ ਨਾਟ ਟਰੈਵਲਡ ਐਨੀਵੇਅਰ ਇਨ ਦ ਪਾਸਟ, ਫਿਰ ਬੈਟਰ ਹੈ ਕਿ ਉਹਨਾਂ ਦਾ ਸਟੂਡੈਂਟ ਵੀਜ਼ਾ ਤੁਸੀਂ ਟਰਾਈ ਕਰੋ। And Sroj ਪੁੱਛ ਰਹੇ ਨੇ ਕਿ I got New South Wales 190 but moved to Melbourne and lodged my partner visa 309. Would my movement to interstate before 2 years affect my partner visa processing? Not really. Once the visa granted, you're a permanent resident. If you'll check your visa grant letter, and I think I should one of the days bring it and share it with you also, that you could see there is no condition. कोई condition नहीं होती. So that means that immigration does not restrict you from moving around. As long as you're in Australia anyway, it's okay, no problems. And Alron Gromers asking, I forgot to register my employer in the second stage of JRE TRA. Can you help us by putting special considerations so that my 1 full year won't get wasted on the hours I already worked? You can't do that. I think Shravani, last time we ਸ਼ਾਇਦ ਆਪਾਂ TRA ਦਾ ਸੈਸ਼ਨ ਕਰਿਆ ਸੀਗਾ, ਮੈਨੂੰ ਯਾਦ ਨਹੀਂ ਹੈ। ਹਾਂਜੀ, if you'll go back and listen to that session of ours, I've given you a lot of information in this. But out of these 1 year, the whole 1 year, 12 months that you'd worked, only 3 months can be contributed towards your TRA now. So it's a blunder that you've done. Second stage not registered, and irrespective of that you're working, it's irreplaceable. You can only take 3 months, but what you can do is you should register right away. Like, don't delay it anymore. Yes, so the ਛੋਟੀਆਂ ਜਿਹੜੀਆਂ ਮਿਸਟੇਕਸ ਨੇ ਉਹ ਬਾਅਦ ਵਿੱਚ ਮੇਰੇ staff ਇੱਕ ਕੁੜੀ ਦਾ same situation ਹੋਈ ਹੈ. She was actually with the lawyer. She recently joined my team, and then she was with obviously getting her case done through a lawyer apparently.
ਉਹਨਾਂ ਦੇ केस ਚ ਹੋਇਆ, हर partner had almost completed 1 year. It's like, उसका job ready बस खत्म होने वाला है मैडम, ਉਹਨੇ रजिस्टर ही नहीं करिया होया ਸੀगा, so their 1 year has gone down the drain, ਕੋਈ ਉਹਦਾ ਫਾਇਦਾ ਹੀ ਨਹੀਂ ਹੋਇਆ। ਸੋ ਇਹ ਛੋਟੀ ਛੋਟੀ ਮਿਸਟੇਕਸ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਬੱਚੇ ਦਾ ਟਾਈਮ ਖਰਾਬ ਕਰ ਦਿੰਦੀਆਂ ਨੇ। And Gauri Bhandari ji puch rahe ne ke one of my friend is waiting on 80 points in total, 491 family sponsor visa, Victoria Regional, for this financial year. Is there any chance for her? ਗੌਰੀ ਜੀ ਪਹਿਲਾਂ ਤਾਂ ਤੁਸੀਂ ਆਕੂਪੇਸ਼ਨ ਨਹੀਂ ਲਿਖੀ, ਦੂਜੀ ਚੀਜ਼ ਫੈਮਿਲੀ ਸਪਾਂਸਰ ਵੀਜ਼ਾ ਦੇ ਨੰਬਰਸ ਕਾਫੀ ਘੱਟ ਨੇ ਇਸ ਟਾਈਮ, 21 ਰਾਉਂਡ ਰਹਿ ਗਿਆ ਮੇਰੇ ਹਿਸਾਬ ਨਾਲ, 21 ਅਪ੍ਰੈਲ ਨੂੰ ਹੋਣਾ ਚਾਹੀਦਾ, ਉਦੋਂ ਹੀ ਆਏਗਾ। ਵਿਕਟੋਰੀਆ ਦੇ ਵਿੱਚ ਰੀਜਨਲ ਦੇ ਵਿੱਚ ਉਹ ਕੰਮ ਕਰ ਰਹੇ, ਮਤਲਬ ਉਹਨਾਂ ਦੀ ਫੈਮਿਲੀ ਜਿਹੜੀ ਹੈ ਰਹਿ ਰਹੀ ਹੈ, ਇਟਸ ਓਕੇ, ਬਟ ਆਕੂਪੇਸ਼ਨ ਬਹੁਤ ਜ਼ਰੂਰੀ ਹੈ ਦੱਸਣੀ, ਕਿਹੜੀ ਆਕੂਪੇਸ਼ਨ ਜਿਹੜੇ ਤੁਹਾਡੇ ਫਰੈਂਡ ਨੇ ਉਹਨਾਂ ਦੀ, only then I'll be able to tell whether 80 points are enough or not. And Ankit Sharma ji puch rahe ne ke I have applied for Victoria 491 as a chef in January with 65 plus 15. When can I expect invitation? Ankit aana chahiye invitation. I've already got invitations around that same similar score. The only thing is ke jehde applicants ne jehde thode critical sector de organizations ਨਾਲ connected ਨੇ ਉਹਨਾਂ ਨੂੰ ਥੋੜਾ ਜਲਦੀ ਆ ਰਿਹਾ, and then for the ones who are generally working in restaurants and all ਉਹਨਾਂ ਨੂੰ ਥੋੜਾ late ਆ ਰਿਹਾ। And Patel Lakhan ji puch rahe ne ke any idea for next round 190 invitation in New South Wales? I am hopeful that it should be possibly before, in fact I think possibly before Easter. Good Friday, दिमाग से निकल गया थी। Yeah, Easter आने वाला है, and बहुत जल्दी ईस्टर लंघेगा ते फिर क्रिसमस ਦੀਆਂ ਤਿਆਰੀਆਂ ਹੋ ਜਾਣੀਆਂ, ਸਾਲ ਬਸ ਜਲਦੀ ਜਲਦੀ ਨਿਕਲਦਾ ਜਾਂਦਾ। ਇੱਕ ਲੌਂਗ ਵੀਕਐਂਡ ਇਸ ਵਾਰੀ, I think the next following weekend ਵੀ ਲੌਂਗ ਵੀਕਐਂਡ ਹੈ, Anzac Day। ਬਿਲਕੁਲ ਹਾਂਜੀ। ਤੇ ਸਾਧਨਾ ਸ਼ਰਮਾ ਜੀ ਪੁੱਛ ਰਹੇ ਨੇ ਕਿ what's the status of 190 visa in Tasmania with applicant being onshore and dependent offshore? Do you recommend to lodge 190 at the same time or separately? I think Sadhna, if you do have an occupation which is there in TESOL list and ਤੁਸੀਂ requirements meet ਕਰ ਰਹੇ ਹੋ 190 ਦੇ ਸਾਹਮਣੇ, then by all means go for 190, why not? ਜੇ ਤੁਸੀਂ ਅਕਾਊਂਟਿੰਗ ਵਗੈਰਾ ਦੀ occupation ਹੈ ਜਿਹੜੀ TESOL list 'ਚ ਨਹੀਂ ਹੈਗੀ, ਫਿਰ ਤਾਂ ਤੁਸੀਂ 491 ਲਈ ਜਾਓ, ਬਟ ਐਟ ਦ ਸੇਮ ਟਾਈਮ ਜੇ ਤੁਸੀਂ 190 ਦੀ ਅਦਰਵਾਈਜ਼ ਲੌਂਚ ਕਰਨ ਦੀ ਗੱਲ ਕਰ ਰਹੇ ਹੋ ਤਾਂ ਪਾਰਟਨਰ ਚਾਹੇ ਤੁਹਾਡੇ ਆਫਸ਼ੋਰ ਵੀ ਨੇ ਤਾਂ ਦੋਨਾਂ ਦੀ ਇਕੱਠੀ ਵੀ ਫਾਈਲ ਪਾ ਦੋ ਤਾਂ ਕੋਈ ਇਸ਼ੂ ਨਹੀਂ। And Mohammed Zain ji puch rahe ke 85 plus 5 civil, no 491 invitation. Please advise if there are chances of 190 New South Wales for civil and as well as structural engineer. Zain, I'm amazed. Why have you not got? I mean, I have had invitations come in this round only. Is round se pichle hafte, civil with similar score, but 190 I would say हाले नहीं आया in a score पे. So I'm hoping that the remaining जेडे 190 the rounds in New South Wales, क्योंकि last time इन्होंने नहीं करा सी, अखीर च आके इन्होंने civil और structural दोनों occupations ਨੂੰ around about 70-75 points the invitation देने शुरू करते ਸੀਗੇ, ਫਿਰ then you should definitely be in the queue for that. So ਤੁਸੀਂ you're doing the right thing, you are पाई हुई है, as long as you're residing in a regional area New South Wales ਤਾਂ ਤੁਸੀਂ 190 491 ਦੋਨਾਂ ਲਈ ਕੁਆਲੀਫਾਈ ਕਰ ਜਾਓਗੇ। I would say ਇੱਕ ਰੀਸੈਂਟ ਅਪਡੇਟ ਜਿਹੜਾ ਕਿ ਨਿਊ ਸਾਊਥ ਵੇਲਸ ਦਾ ਮੈਂ ਇਹ ਨੋਟ ਕਰ ਰਹੀ ਹਾਂ, ਜਿਹੜੀ ਕਿ ਇਟਸ ਅ ਵੈਰੀ ਅਨਨੈਸੈਸਰੀ ਥਿੰਗ, they are saying you should either be residing in New South Wales for 3 months or should have a job in your nominated occupation ਤੇ ਤੁਸੀਂ 190 ਲਈ ਕੁਆਲੀਫਾਈ ਕਰਦੇ ਹੋ। ਬਟ if you are residing in New South Wales for the last 3 months and working in Victoria or any other state, ਜਿਵੇਂ ACT or something like that, they're not giving you a nomination. So be careful with that also. And Sukhchen Taliwal ji puch rahe can we travel overseas on COVID 408 visa? I think Sukhchen ji, visa grant to baad ta no travel wali koi condition nahi hai, so you should be okay. But when it comes to the bridging visa, I've seen कि वो bridging visa भी दे नहीं रहे most cases से, मतलब they're delaying it so far. Refusal था मेरे कैसे bridging visa दा नहीं आया, but they are just delaying the outcome. Right. And Ankit Singh ji puch rahe कि how long it's taking to visitor visa file from New Zealand? Ankit, what happens is ਜਦੋਂ ਤੁਸੀਂ ਵਿਜ਼ਟਰ ਵੀਜ਼ਾ ਪਾਉਂਦੇ ਹੋ ਤਾਂ ਜਿਹੜੀ ਕੰਟਰੀ ਦੇ ਵਿੱਚ ਤੁਸੀਂ ਹੋ ਉਸ ਕੰਟਰੀ ਦੀ ਆਸਟ੍ਰੇਲੀਅਨ ਐਮਬੈਸੀ ਜਿਹੜੀ ਹੈ
ਉਹ ਕਰਦੀ ਹੈ in spite of the fact that you're holding an Indian passport or whichever. So I think I would say about 3 months ਲੱਗ ਰਹੇ ਨੇ। ਹਾਂਜੀ, ਅੱਗੇ ਇਹਨਾਂ ਦਾ ਸਵਾਲ ਹੈਗਾ ਕਿ ਆਫਟਰ ਰੀਚ ਆਸਟ੍ਰੇਲੀਆ ਫਰਮ ਨਿਊਜ਼ੀਲੈਂਡ ਔਨ ਵਿਜ਼ਟਰ ਵੀਜ਼ਾ ਵਾਟਸ ਦ ਪਾਥਵੇ ਆਈ ਹੈਵ ਟੂ ਗੈਟ ਰੈਜ਼ੀਡੈਂਸੀ। So he's got 3 years experience as a welder और ਅੱਗੇ ਵੀ ਇਹਨਾਂ ਨੇ ਅੱਛਾ, ਲਿਖੀਆਂ ਨੇ ਹਾਂਜੀ and study and diploma in mechanical engineering। I think ਅੰਕਿਤ ਜੀ ਨੇ ਸਾਨੂੰ ਪਹਿਲਾਂ ਵੀ ਕੁਐਸਚਨਸ ਪੁੱਛੇ ਹੋਏ ਨੇ ਸਿਮਿਲਰ ਇਹਨਾਂ ਦੇ ਐਕਸਪੀਰੀਅੰਸ ਰਿਲੇਟਡ। ਆਈ ਥਿੰਕ ਸਭ ਤੋਂ ਜ਼ਰੂਰੀ ਹੈ ਕਿ ਜੀ ਤੁਸੀਂ ਆਪਣੀ ਸਕਿੱਲਸ ਅਸੈਸਮੈਂਟ ਕਰਵਾਓ। ਜੇ ਤੁਸੀਂ ਸਕਿੱਲਸ ਅਸੈਸਮੈਂਟ ਕਰਵਾ ਲੈਂਦੇ ਹੋ ਔਰ ਤੁਸੀਂ ਸਾਊਥ ਆਸਟ੍ਰੇਲੀਆ ਚਲੇ ਜਾਂਦੇ ਹੋ ਵੈਲਡਰ ਲਈ ਓਨਲੀ 3 ਮੰਥਸ ਆਫ ਐਕਸਪੀਰੀਅੰਸ ਇਜ਼ ਰਿਕੁਆਇਰਡ। ਵਿਜ਼ਟਰ ਵੀਜ਼ਾ ਤੁਸੀਂ ਕੰਮ ਨਹੀਂ ਕਰ ਸਕਦੇ ਕਲੀਅਰਲੀ, ਪਰ ਜੇ ਤੁਸੀਂ ਵਿਜ਼ਟਰ ਵੀਜ਼ਾ ਤੇ ਆ ਕੇ ਤੁਹਾਨੂੰ ਕੋਈ ਵੀ ਕੋਵਿਡ ਵੀਜ਼ਾ ਜਾਂ ਵਿਚਐਵਰ ਅਦਰ ਵੀਜ਼ਾ ਤੁਸੀਂ ਜੇ ਤੁਹਾਨੂੰ ਮਿਲ ਜਾਂਦਾ ਹੈ, ਗ੍ਰਾਂਟ ਹੋ ਜਾਂਦਾ ਹੈ, ਦੈਨ ਯੂ ਗੁੱਡ। ਬਟ ਅਦਰਵਾਈਜ਼ ਰਾਈਟ ਨਾਓ ਤੁਸੀਂ ਸਕਿੱਲਸ ਅਸੈਸਮੈਂਟ ਕਰਵਾਓ, ਉਹ ਜ਼ਿਆਦਾ ਜ਼ਰੂਰੀ ਹੈ। ਯੋਰ ਆਕੂਪੇਸ਼ਨ ਇਜ਼ ਵੈਰੀ ਗੁੱਡ, very much in demand, and South Australia is a very good state to look for if it is an option for you. And the other thing I was going to ask ਕਿ ਜਿਸ ਤਰ੍ਹਾਂ ਤੁਸੀਂ ਮਤਲਬ ਕਿ ਕਿਹਾ ਕਿ ਅੰਕਿਤ ਜੀ ਨੇ ਅੱਗੇ ਵੀ ਸਵਾਲ ਪੁੱਛਿਆ ਸੀ, ਇਹਨਾਂ ਦਾ ਮਤਲਬ ਕਿ ਆਕੂਪੇਸ਼ਨ ਵੀ ਵਧੀਆ ਹੈਗੀ ਆ, ਤੇ ਇਹ ਤੁਹਾਨੂੰ ਫੋਨ ਕਰਕੇ ਤੇ ਫੋਨ ਦੇ ਉੱਪਰ ਤੁਸੀਂ ਡਿਸਕਸ ਕਰ ਸਕਦੇ ਨੇ, ਫੋਨ ਤੇ ਅਪਾਇੰਟਮੈਂਟ ਲੈ ਸਕਦੇ ਨੇ। Absolutely, absolutely. Phone appointment, video appointment. I mean, India ਤੋਂ ਮੇਰੇ almost ਤੁਸੀਂ ਲਾਓ routine ਦੇ ਵਿੱਚ 2 ਤੋਂ 3 appointments overseas ਦੀਆਂ ਹੁੰਦੀਆਂ ਨੇ, and then the remaining are from here within different states. So it's all telephone and video for them also. ਤੇ ਜੋਰਾ ਗਰੇਵਾਲ ਜੀ ਪੁੱਛ ਰਹੇ ਨੇ ਕਿ ਮੈਮ ਐਨੀ ਗੁੱਡ ਨਿਊਜ਼ ਫॉर ਦੋਜ਼ ਹੂ ਆਰ ਵੇਟਿੰਗ ਫॉर 491 ਵੀਜ਼ਾ ਇਨ ਟ੍ਰੇਡ ਆਕੂਪੇਸ਼ਨਸ, ਹਾਊ ਲੌਂਗ ਦੇ ਆਰ ਟੇਕਿੰਗ ਟੂ ਗ੍ਰਾਂਟ ਦ ਵੀਜ਼ਾ। If you ask me, I've seen people waiting for about 2 years almost. ਮੈਂ ਲੇਟਲੀ ਕਿਤੇ ਪੋਸਟ ਵੀ ਦੇਖੀ ਸੀਗੀ ਕਿਸੇ ਨੂੰ 3 ਸਾਲ ਤੋਂ ਬਾਅਦ ਅਕਾਊਂਟਿੰਗ ਚ ਆਇਆ ਸੀਗਾ। ਸੋ ਆਮ ਨਾਟ ਟ੍ਰਾਈਂਗ ਟੂ ਸਕੈਰ ਯੂ, ਬਟ ਆਈ ਥਿੰਕ 2-2 ਸਾਲ ਤਾਂ ਲੱਗ ਹੀ ਰਹੇ ਨੇ ਈਜ਼ੀਲੀ। ਬਟ ਯੂ ਅੰਡਰਸਟੈਂਡ ਵਨ ਥਿੰਗ, ਸਾਰੇ ਆਈ ਥਿੰਕ ਅਸੀਂ ਗਵਰਨਮੈਂਟ ਨੂੰ ਤਾਂ ਬਲੇਮ ਕਰੀ ਜਾ ਰਹੇ ਹਾਂ ਡਿਲੇ ਦੇ ਲਈ, ਬਟ ਗਵਰਨਮੈਂਟ ਨੇ ਹਰ ਸਾਲ ਇੱਕ ਪ੍ਰੋਗਰਾਮ ਜਿਹੜਾ ਹੈ ਉਹਦਾ ਰਿਵਿਊ ਕਰਦੀ ਹੈ ਔਰ ਉਹਦੀ ਇੱਕ ਨੰਬਰਸ ਕੱਢਦੀ ਹੈ ਕਿ ਇੰਨੀ ਐਲੋਕੇਸ਼ਨਸ ਹੀ ਨੇ, ਐਂਡ ਦੈਨ ਦੇ ਕੈਨ ਨਾਟ ਗ੍ਰਾਂਟ ਵੀਜ਼ਾਸ ਮੋਰ ਦੈਨ ਦੈਟ ਨੰਬਰ, ਜਿਹਦੇ ਚ ਪਾਰਟਨਰ ਵੀਜ਼ਾ ਵੀ ਆਉਂਦਾ ਹੈ, ਪੇਰੈਂਟ ਵੀਜ਼ਾ ਵੀ ਆਉਂਦੇ ਨੇ, skilled visa, employer sponsor ਸਾਰੇ ਆਉਂਦੇ ਨੇ। So I think because of the numbers being so low, ਇਹ 2 ਸਾਲ ਇਦਾਂ ਇਹਨਾਂ ਨੇ ਡਰੈਗ ਕਰਤੇ ਔਰ ਸਿਰਫ ਕ੍ਰਿਟੀਕਲ ਸੈਕਟਰ ਵਾਲਿਆਂ ਨੂੰ ਫਟਾਫਟ ਇਹਨਾਂ ਨੇ ਪੀਆਰ ਦਿੱਤੀ ਹੈ। ਬਟ ਐਟ ਦੀ ਐਂਡ ਆਫ ਦ ਡੇ ਜੁਲਾਈ ਇਜ਼ ਇਟਸ ਮਤਲਬ ਇਵਨ ਦੋ ਜੁਲਾਈ ਸਾਡਾ ਵਿੰਟਰ ਸ਼ੁਰੂ ਹੁੰਦਾ ਹੈ, ਬਟ ਆਈ ਥਿੰਕ ਮੈਨੂੰ ਇਹ ਫੀਲਿੰਗ ਆ ਰਹੀ ਹੈ ਜੁਲਾਈ ਇਜ਼ ਲਾਈਕ ਸਪ੍ਰਿੰਗ, ਕਿ ਇਮੀਗ੍ਰੇਸ਼ਨ ਵੱਲੋਂ ਸਪ੍ਰਿੰਗ ਵਾਲੀਆਂ ਉਹ ਆਉਣਗੀਆਂ। Feeling as in good bright news coming from their side, especially Shama ji, when I think 22 ਤਾਰੀਖ ਨੂੰ elections ਨੇ ਮਈ ਚ, with the government, I don't know, shuffling, whether liberal comes, whether labor comes, ਜੋ ਵੀ ਹੁੰਦਾ immigration policy ਇਸ ਟਾਈਮ ਵਧੀਆ ਜਾਣੀ ਹੈ ਅੱਗੇ। So you guys, I think ਜੁਲਾਈ ਤੋਂ ਬਾਅਦ ਬਹੁਤ ਜਲਦੀ ਦੀ ਵੀਜ਼ਾ ਗ੍ਰਾਂਟ ਆਣੇ ਚਾਹੀਦੇ। Okay, that's good. And Sudeep ji ਪੁੱਛ ਰਹੇ ਕਿ ma'am I'm going to apply for TR and are you dealing in Daima? Sukhdeep ji, ਬਿਲਕੁਲ definitely I can look into that, but again it depends ਤੁਸੀਂ ਕਿਹੜੀ state ਚ ਹੋ। Give me a call, ਉਹਦੇ ਬਾਰੇ discuss ਕਰਕੇ ਆਪਾਂ further ਗੱਲ ਕਰਦੇ ਹਾਂ ਜੀ। And Shivan Juneja ji ਪੁੱਛ ਰਹੇ ਹੈ ਕਿ ma'am I'm on TR and it's expiring in December and already applied ROI in New South Wales through you. Can I visit to India in October for 3 weeks? Will there be any implications? Not at all. Shivam, as long as your TR is still valid until December, which is, within that time frame, you can come back. No problems. Absolutely okay. And Manvinder Singh Manji ke puch rahe ne कि ma'am do I need skill assessment in South Australia if I stay out of regional South Australia for 1 year and did part time or full time? I'll be eligible for 491. ਦੇਖੋ ਸਕਿੱਲ ਅਸੈਸਮੈਂਟ ਤੁਹਾਨੂੰ ਸਾਰੀ ਪੀਆਰਸ ਲਈ ਚਾਹੀਦੀ ਹੁੰਦੀ ਹੈ, 491 489 ਸਾਰੇ ਵੀਜ਼ਾਸ ਲਈ ਚਾਹੀਦੀ ਹੁੰਦੀ ਹੈ। ਜੇ ਅਸੀਂ ਗੱਲ ਕਰੀਏ ਕਿ ਤੁਸੀਂ ਸਾਊਥ ਆਸਟ੍ਰੇਲੀਆ ਚ ਆਊਟਰ ਰੀਜਨਲ ਚ ਰਹੋ, ਉਹਦਾ ਫਾਇਦਾ ਇਹ ਹੈ ਕਿ ਜੇ ਤੁਸੀਂ ਥੋੜੀ ਲਿਮਿਟਡ ਟਾਈਮ ਲਈ ਵੀ ਕੰਮ ਕਰਦੇ ਹੋ ਤਾਂ 190 ਲਈ ਕੁਆਲੀਫਾਈ ਕਰਦੇ ਹੋ, ਬਟ ਪਾਰਟ ਟਾਈਮ ਕੰਮ ਦੇ ਨਾਲ ਵੀ ਸਰ ਜਾਏਗਾ 20 ਆਵਰਸ ਪਰ ਵੀਕ। ਸਕਿੱਲ ਅਸੈਸਮੈਂਟ ਜ਼ਰੂਰੀ ਹੈ, ਰੀਜਨਲ ਇਜ਼ ਐਨ ਆਪਸ਼ਨ, not a mandatory requirement, ਔਰ 20 ਆਵਰਸ ਪਰ ਵੀਕ ਦੇ ਐਕਸਪੀਰੀਅੰਸ ਨਾਲ ਵੀ ਉੱਥੇ ਦੀ ਕ੍ਰਾਈਟੇਰੀਆ ਮੀਟ ਹੋ ਜਾਂਦਾ। ਸੋ ਯੈਸ ਜੀ। ਐਂਡ ਗੌਰੀ ਭੰਡਾਰੀ ਜੀ ਨੂੰ ਆਪਾਂ ਪੁੱਛਿਆ ਸੀਗਾ ਤੇ ਉਹਨਾਂ ਨੇ ਕਿਹਾ ਕਿ ਸ਼ੈਫ ਆਕੂਪੇਸ਼ਨ ਅਸੀਂ ਪੁੱਛ ਰਹੇ ਸੀ ਉਹਨਾਂ ਨੂੰ ਫੈਮਿਲੀ ਸਪਾਂਸਰ ਵੀਜ਼ਾ ਲਈ।
ਗੌਰੀ ਜੀ ਜੇ 80 ਪੁਆਇੰਟ ਉਹਨਾਂ ਦੇ ਫੈਮਿਲੀ ਦੇ 15 ਮਿਲਾ ਕੇ ਨੇ ਫਿਰ ਚਾਂਸਸ ਘੱਟ ਨੇ ਐਕਸਪੋਨੈਂਸ਼ੀਅਲੀ ਈਅਰ। ਜੇ 80 ਦੇ ਉੱਤੇ 15 ਪੁਆਇੰਟ ਮਿਲਣੇ ਨੇ ਯਾਨੀ ਕਿ 95 ਪੁਆਇੰਟਸ ਨੇ ਫਿਰ ਬਣ ਸਕਦੀ ਹੈ ਗੱਲ, ਬਟ ਫਿਰ ਵੀ ਆਈ ਵੁੱਡ ਸੇ ਦ ਚਾਂਸਸ ਆਰ ਲੈਟਸ ਸੇ ਅਬਾਊਟ 50%। And Deepti ji पूछ रहे हैं कि I got pre-invite from regional Queensland and I'm living and working in regional Queensland. They have asked for settlement fund. Do I need to show or I can explain that I'm settled here as living same city from 8 years and full-time job? Well, Deep ji, settlement funds ਦਾ ਮਤਲਬ ਇਹੀ ਹੈ that they should see ਕਿ ਤੁਹਾਡੇ ਕੋਲ enough funding like you know monetary ਹੋਇਆ backup ਹੈ ਕਿ ਤੁਸੀਂ ਜਿਹੜੇ ਉੱਥੇ burden ਨਹੀਂ ਬਣੋਗੇ state ਤੇ ਉਹਦੇ ਤੇ ਔਰ jobs ਵਗੈਰਾ ਤੁਸੀਂ ਉਹ ਕਰੋਗੇ। So I think you should definitely put some funds towards that ਕਿਉਂਕਿ ਤੁਹਾਨੂੰ ਇੱਕ form ਦਿੱਤਾ ਜਾਂਦਾ ਜਿਹਦੇ ਵਿੱਚ ਤੁਸੀਂ ਸਾਰਾ explain ਕਰਨਾ ਹੁੰਦਾ Australian dollars ਚ ਇੰਨੇ ਨੇ and this and that, but at the same time you also should attach some funds along with that ਤੁਸੀਂ contracts and all job ਆਪਣੀ pay slips ਵਗੈਰਾ ਲਾ ਸਕਦੇ ਹੋ but funds ਜ਼ਰੂਰੀ ਨੇ ਉਹਦੇ ਲਈ। ਐਂਡ ਸਾਧਨਾ ਸ਼ਰਮਾ ਜੀ ਤੁਸੀਂ ਪੁੱਛਿਆ ਸੀਗਾ ਕਿ ਆਕੂਪੇਸ਼ਨ ਐਂਡ ਉਹਨਾਂ ਨੇ ਕਿਹਾ ਕਿ ਸੋਸ਼ਲ ਵਰਕ। ਸਾਧਨਾ ਦਾ ਕੁਐਸਚਨ ਇਹਨਾਂ ਦਾ ਤਾਂ ਹੈਗਾ ਸੀ ਤਸਮੇਨੀਆ ਦੇ ਵਾਸਤੇ ਨਾ। ਓਕੇ Sadhna, absolutely. Social work is a 190 occupation. You should, as long as you're working in one, and then include your partner. कोई problem ही नहीं है 190. And Sanpreet Singh ji पूछ रहे हैं कि what about enrolled nurse in New South Wales Murray region? I'm working from last 4 months in same field with 100 points. Any chance for invitation? Possibly 190 if they actually open. Main ਗੱਲ ਸਾਰੀ ਇਹ ਆ ਜਾਂਦੀ ਹੈ ਕਿ ਹੁਣ ਜੇ 190 ਦੇ ਵਿੱਚ ਇਹ ਲੋਕ ਇਹਨਾਂ ਨੂੰ ਇਨਵਾਈਟ ਕਰਨਾ ਸ਼ੁਰੂ ਕਰਦੇ ਨੇ ਜਦਕਿ ਇਹਨਾਂ ਨੇ ਐਕਸਪੀਰੀਅੰਸ ਦੀ ਰਿਕੁਆਇਰਮੈਂਟਸ ਪਾ ਨੇ ਤਾਂ ਚਾਂਸ ਬਣੇਗਾ। ਇਫ ਨਾਟ ਤਾਂ ਜੂਨ ਚ ਜੇ ਓਪਨ ਕਰਦੇ ਨੇ ਤਾਂ ਚਾਂਸ ਹੋਏਗਾ। I think I don't know why I have a hunch ਕਿ ਜੂਨ ਦੇ ਅਰਾਊਂਡ ਇਹ ਲੋਕ ਸ਼ਾਇਦ RDS ਨੂੰ ਜਿਹੜਾ ਹੈ ਉਹਨਾਂ ਨੂੰ ਅਥਾਰਟੀ ਦੇ ਦੇਣਗੇ that ਜਿਹੜੇ ਰੀਜਨਲ ਚ ਤੁਸੀਂ ਰਿਜ਼ਾਈਡ ਕਰ ਰਹੇ ਹੋ ਜਾਂ ਕੰਮ ਕਰ ਰਹੇ ਹੋ। But again this is just my projection. It is no confirmation like ਕਿਤੋਂ ਮੈਨੂੰ ਨਹੀਂ ਆਈ ਹੈ ਇਹਦੀ। So I think reside there, work ਆਪਣੇ ਫੀਲਡ ਚ ਕਰਦੇ ਰਹੋ, continue to do that. Chances ਤੁਹਾਡੇ ਵਧੀਆ ਨੇ ਜੇ ਇਸ ਸਾਲ ਨਹੀਂ ਵੀ ਹੋਇਆ short next year ਬਣਨੀ ਚਾਹੀਦੀ ਹੈ। And Bligidin Amir ji पूछ रहे हैं कि what's the status of offshore 491 or 190 for civil engineers? With recent changes, got 83 points in PT last week and waiting for skill assessment. Okay. Well, देखो occupation is good. New South Wales ਦੇ ਵਿੱਚ ਵੀ ਕਾਫੀ requirement ਹੈ ਇਹਦੀ। points wise ਜੇ ਤੁਸੀਂ 83 points ਲੈ ਕੇ sorry 80 ਚ ਤੁਹਾਡਾ ਜੇ ਬਣ ਰਿਹਾ ਹੈ ਅੱਛੀ ਗੱਲ ਹੈ ਔਰ ਜੇ skills assessment ਹੋ ਜਾਂਦੀ ਹੈ you have a strong chance. Look for New South Wales as an option, a main option. ਔਰ ਉਸ ਤੋਂ ਬਾਅਦ ਜੇ ਜੁਲਾਈ ਤੋਂ ਬਾਅਦ ਜਿਹੜੀਆਂ ਅਲੱਗ ਹੋਰ ਸਟੇਟਸ ਤੇ ਤਾਂ ਨਾਰਥਰਨ ਟੈਰੀਟਰੀ ਜਾਂ ਤਸਮਾਨੀਆ ਦੇ ਵਿੱਚ ਜਾਂਦੀ ਹੈ ਤਾਂ but I think you should definitely look into NSW as an option. 491 ਵੀ definitely ਖੁੱਲੇਗੀ option ਉੱਤੇ ਤੁਹਾਡੇ ਲਈ। ਜੀ ਐਂਡ ਸਾਧਨਾ ਸ਼ਰਮਾ ਜੀ ਤੁਹਾਡੇ ਸਵਾਲ ਦਾ ਜਵਾਬ ਤਨਵੀ ਜੀ ਨੇ ਦਿੱਤਾ ਕਿ ਤੁਸੀਂ ਅਪਲਾਈ ਕਰ ਸਕਦੇ ਹੋ ਵੀਜ਼ਾ ਵਾਸਤੇ। ਐਂਡ ਦੀਪ ਜੀ ਨੇ ਪੁੱਛਿਆ ਕਿ ਮੈਮ ਆਈ ਗੋਟ ਪ੍ਰੀ ਇਨਵੀਟੇਸ਼ਨ ਫਰਮ ਕੁਈਨਸਲੈਂਡ ਐਜ਼ ਮੋਟਰ ਮਕੈਨਿਕ। ਹਾਂਜੀ ਇਹਨਾਂ ਦਾ ਵੀ ਸਵਾਲ ਦਾ ਅਸੀਂ ਜਵਾਬ ਦੇ ਚੁੱਕੇ ਹਾਂ। And Kulvinder Singh Matharu ji puch rahe hain कि ma'am I have 3 years full experience before study in carpentry and after study 1 year experience. So can I apply for 482 or 186? ਤੁਸੀਂ 186 ਤਾਂ ਨਹੀਂ ਅਪਲਾਈ ਕਰ ਸਕਦੇ। 482 ਦੇ ਹਿਸਾਬ ਨਾਲ ਮੈਨੂੰ ਤੁਹਾਡਾ ਐਕਸਪੀਰੀਅੰਸ ਸਾਰਾ ਦਾ ਸਾਰਾ ਦੇਖਣਾ ਪੈਣਾ ਫੁੱਲ ਟਾਈਮ ਹੈ ਪਾਰਟ ਟਾਈਮ ਹੈ ਐਂਡ ਤੁਹਾਡੇ ਸਰਟੀਫਿਕੇਟ ਦੀ ਡੇਟਸ ਵਗੈਰਾ ਮਿਲਾ ਕੇ ਬਟ ਯੂਜੂਅਲੀ 3 ਇਅਰਸ ਪਲੱਸ ਤੁਹਾਡਾ ਸਰਟੀਫਿਕੇਟ ਜਿਹੜਾ ਹੈ ਉਹ ਜੇ ਬਾਅਦ ਵਾਲਾ ਤਾਂ ਚਾਂਸਸ ਬਣ ਸਕਦੇ ਨੇ। ਸੋ ਆਈ ਨੀਡ ਟੂ ਚੈੱਕ ਤੁਹਾਡਾ ਐਕਸਪੀਰੀਅੰਸ ਇੱਕ ਵਾਰੀ ਫੁੱਲ ਟਾਈਮ ਹੈ ਪਾਰਟ ਟਾਈਮ ਹੈ ਮੈਨੂੰ ਦੱਸੋ ਉਹਦੇ ਬਾਰੇ। And Amritpal Taliwal ji puch rahe hain कि if someone is on 482 visa, can they apply for 491 or 190 visa? Absolutely they can. बिल्कुल कर सकते हैं। And Bigwell ji puch rahe hain कि offshore 190 waiting since December 2019. Any views if we will get the visa? The process is moving very slow. Well, unfortunately, you're not a priority, as in offshore applicants are not a priority unless the occupation JD or critical list है, because they would want कि JD workforce Australia च आके immediately किसी ना किसी job च काम कर सके उन्होंने ਨੂੰ ਪਹਿਲਾਂ visa दें। But like I said, July ਤੋਂ ਬਾਅਦ allocations ਵੱਧ ਜਾਣੀਆਂ ਨੇ, so chances would be better after July.
एंड दीपदीप जी पूछ रहे हैं कि मैम I've showed settlement funds for Queensland 7K in bank and 8K of gold jewelry. We are family of 3. Okay, That ਤੁਸੀਂ gold enough? jewelry ਦਾ 8K, I think because it totally depends on if you'd be able to prove the gold and all that stuff. Usually ਅਸੀਂ liquid funds ਦੇ ਹਿਸਾਬ ਨਾਲ ਹੀ ਉਹਨਾਂ ਨੂੰ approach ਕਰਦੇ ਹਾਂ because I don't want them to ask any further questions. So try ਕਰੋ ਕਿ financially ਤੁਸੀਂ ਸਿਰਫ I'd say ਕਿ bank ਦੇ ਵਿੱਚ ਜਿਹੜਾ amount ਹੈ ਉਹਨੂੰ ਹੀ ਵਧਾ ਕੇ ਦਿਖਾਓ. Okay. And Sadhna Sharma ji कह रहे हैं कि for 190 there's a requirement of spouse English requirement. What if I can't produce that? Planning for 190 social work from Tasmania, already eligible. Applicant onshore and dependent offshore. See Sadhna, English requirement for spouse ਜਿਹੜੀ ਹੈ ਉਹ depends. If you've claimed points, that's a different story. ਫਿਰ ਉਹਨਾਂ ਨੂੰ 60 ਚਾਹੀਦਾ ਹੀ ਚਾਹੀਦਾ ਹੈ. But if you're not claiming points, then it's only to show that he's like ਸਾਡੇ 4 bands ਦੀ ਜ਼ਰੂਰਤ ਹੁੰਦੀ ਹੈ. If your partner cannot or has not sat the exam, ਔਰ ਉਹਨਾਂ ਨੇ let's say higher education ਜਿਹੜੀ ਹੈ 3 ਸਾਲ ਦੀ ਇੰਡੀਆ ਜਾਂ ਜਿੱਥੋਂ ਵੀ ਉਹਨਾਂ ਨੇ ਕਰੀ ਹੈ ਉਹ ਇੰਗਲਿਸ਼ ਮੀਡੀਅਮ ਚੋਂ ਕਰੀ ਹੈ ਤਾਂ ਮੀਡੀਅਮ ਆਫ ਇੰਸਟਰਕਸ਼ਨ ਦੀ ਲੈਟਰ ਲੱਗ ਜਾਂਦੀ ਹੈ ਔਰ ਉਹ ਇੰਗਲਿਸ਼ ਦੀ ਰਿਕੁਆਇਰਮੈਂਟ ਨੂੰ ਰਿਪਲੇਸ ਕਰ ਦਿੰਦੀ ਹੈ. ਸੋ ਯੂ ਕੁਡ ਟੇਕ ਦੈਟ ਐਜ਼ ਐਨ ਆਪਸ਼ਨ ਆਲਸੋ. And Kulvinder Singh Madaru ji पूछ रहे हैं कि full time experience all 4 years, 3 years before study and 1 year after study and still working. मैंने पहले भी पूछा ਚਾਂਸਸ ਬਣ ਸੀਗਾ ਸਕਦੇ ਨੇ ਕੁਲਵਿੰਦਰ ਜੀ ਤੁਹਾਡੇ, ਡੈਫੀਨਿਟਲੀ ਚਾਂਸਸ ਬਣ ਸਕਦੇ ਨੇ. And Lovepreet Singh Kanda ji कह रहे हैं कि just relocated from Victoria to WA, living already working in accounting field. I have 110 points for 491 visa. Any chances for the invite? 491 ਲਈ ਤਾਂ ਲਵਪ੍ਰੀਤ ਡੈਫੀਨਿਟਲੀ ਹੈਗਾ, ਡੈਫੀਨਿਟਲੀ you have a good chance. Hopefully they'll actually have another round ਕਿਉਂਕਿ ਉਹਨਾਂ ਦਾ ਇੱਕ ਰਾਉਂਡ ਹੋਇਆ ਉਹਨਾਂ ਨੂੰ 1000 ਸੀਟਾਂ ਮਿਲੀਆਂ ਨੇ which is a lot because ਪਹਿਲਾਂ ਵੀ ਉਹਨਾਂ ਨੂੰ 1000 ਮਿਲੀ ਸੀਗੀ and they did very well. So you have a chance. Make sure you keep your EOI updated, ਆਪਣਾ postcode change ਕਰਕੇ ਔਰ ਸਾਰਾ ਕੁਝ ਵਿੱਚ ਫਿਕਸ ਕਰਕੇ ਰੱਖੋ. That's the main thing. ਜੀ ਤੇ ਸੋ ਫar ਸਾਡੇ ਕੋਲ ਇੰਨੀਆਂ ਕੁ ਕੁਇਰੀਜ਼. ਅੱਛਾ ਇੱਕ ਕੁਇਰੀ ਹੋਰ ਆਈ ਆ, ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਇੰਨੀਆਂ ਹੀ ਨੇ. Gunveer ji पूछ रहे हैं कि मैम can the company name in employment section be changed in the 491 application in portal after submitting 491 nomination documentation for live in Melbourne portal? Don't worry ਗੁਰਵੀਰ, ਜੇ ਚੇਂਜ ਦੀ ਕੋਈ ਏਡੀ ਇਸ਼ੂ ਨਹੀਂ ਹੁੰਦੀ. ਜੇ ਕੋਈ ਉਹਦੇ ਚ ਟਾਈਪੋ ਐਰਰ ਹੁੰਦਾ ਵੀ ਹੈ ਤਾਂ ਤੁਹਾਡੇ ਡਾਕੂਮੈਂਟਸ ਜਿਹੜੇ ਨੇ ਉਹਨਾਂ ਦੇ ਵਿੱਚ ਸਬਮਿਟਡ ਐਵੀਡੈਂਸ ਪ੍ਰੂਵ ਕਰ ਦਿੰਦਾ ਕਿ ਉਹ ਹੋਇਆ. ਬਟ ਕਈ ਵਾਰੀ ਇਹ ਹੁੰਦਾ ਹੈ ਕਿ ਕੰਪਨੀ ਨੇਮ ਔਰ like business trading name alag-alag hunda hai. So if the company name has been put in instead of the business trading name, ya fir the other way around, it doesn't really make a difference. But even if it was, let's say, done, an incorrect one was put in by mistake, so no problem. It is absolutely fixable. And Tejinder Singh ji, I think पूछ रहे हैं कि PR the availability in Masters of Education, Special Education Advanced. ਤੇਜਿੰਦਰ ਜੀ ਮਾਸਟਰਸ ਆਫ ਐਜੂਕੇਸ਼ਨ ਨਹੀਂ, ਮਾਸਟਰਸ ਆਫ ਟੀਚਿੰਗ ਦੇ ਵਿੱਚ ਪੀਆਰ ਦੀ ਆਪਸ਼ਨ ਬਣਦੀ ਹੈ. ਸਪੈਸ਼ਲ ਨੀਡਸ, ਸਪੈਸ਼ਲੀ ਅਗਰ ਜੇ ਉਹਦੇ ਚ ਜਾਂਦੇ ਹੋ ਤੁਸੀਂ ਤਾਂ ਜਾਂ ਫਿਰ ਸੈਕੰਡਰੀ ਸਕੂਲ ਜਾਂ ਫਿਰ अर्ਲੀ ਚਾਈਲਡਹੁੱਡ. ਸੋ ਮਾਸਟਰਸ ਆਫ ਐਜੂਕੇਸ਼ਨ ਇਜ਼ ਗੁੱਡ ਫॉर ਯੂ ਟੂ ਕਮ ਐਂਡ ਗੈਟ ਅ ਵੀਜ਼ਾ. ਇਸ ਵਾਰੀ ਆਸਟ੍ਰੇਲੀਆ ਤੋਂ ਇੰਡੀਆ ਤੋਂ ਲੈ ਕੇ ਤੁਸੀਂ ਆ ਸਕਦੇ ਹੋ, ਬਟ ਇੱਥੇ ਆ ਕੇ ਤੁਹਾਨੂੰ ਟੀਚਿੰਗ ਦੇ ਵਿੱਚ ਜਾਣਾ ਪੈਣਾ ਐਂਡ ਆਇਲਸ ਦੀ ਰਿਕੁਆਇਰਮੈਂਟ ਬਹੁਤ ਹਾਈ ਉਹਦੀ, ਉਹ ਦੇਖ ਕੇ ਉਹਦੇ ਚ ਜਾ ਸਕਦੇ ਹੋ ਤੁਸੀਂ. And Lovepreet Singh ji पूछ रहे हैं कि do you have any appointments on weekends? If yes, can somebody get back to me please for the appointment? ਮੈਨੂੰ ਲੱਗਦਾ ਤੁਸੀਂ This ਕਾਲ ਕਰ weekend is ਲਓ. anyway a long weekend, but weekend appointments available nahi hundiya. So what I can do is I can still get somebody to get in touch with you anyway tomorrow and see what time suits you and us. And Shivam Juneja ji पूछ रहे हैं कि मैम will there be increase in chance of getting 491 invitation in 85 plus 50 network engineer in next financial year? Yes Shivam, yes. New South Wales, I was hoping ਕਿ ਉਹ IT ਵਾਲਿਆਂ ਨੂੰ ਜ਼ਿਆਦਾ ਇਨਵਾਈਟ ਕਰਨਗੇ, but unfortunately I don't know for whatever reasons ਉਹਨਾਂ ਨੇ IT ਵਾਲਿਆਂ ਨੂੰ ਇੰਨੀ ਜ਼ਿਆਦਾ ਤਵੱਜੋ ਨਹੀਂ ਦਿੱਤੀ ਇਸ ਵਾਰੀ. They haven't given them as much importance as they should have, but definitely you are all in very, like your occupations are very high in demand, so very strong chances next financial is going to be much better. ਤਨਵੀ ਜੀ ਇੱਕ ਵਾਰੀ IT ਵਾਲਿਆਂ ਨੂੰ ਬਿਲਕੁਲ ਪੁੱਛਣਾ ਇਹਨਾਂ ਨੇ ਬੰਦ ਕਰ ਦਿੱਤਾ ਸੀ.
है ना, ਤੇ ਉਦੋਂ ਸਾਰੇ ਲੋਕਾਂ ਨੇ ਅਕਾਊਂਟਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਹੁਣ ਫਿਰ IT ਵਾਲਿਆਂ ਦਾ ਫਿਰ ਪੁੱਛ-ਗਿੱਛ ਹੋ ਗਈ ਹੈ ਸ਼ੁਰੂ। ਅੱਛਾ ਜੀ, IT ਦੀ ਜਿਹੜੀ ਰਿਕੁਆਇਰਮੈਂਟਸ ਮਤਲਬ ਬੇਸਿਕਲੀ ਹੋ ਕੀ ਰਿਹਾ ਹੈ ਕਿ IT ਦੇ ਵਿੱਚ ਨਾ ਇਹਨਾਂ ਨੇ ਬਹੁਤ ਸਾਰੇ ਫਰੈਗਮੈਂਟਸ ਨੇ ਆਕੂਪੇਸ਼ਨ ਦੇ, ਹੁਣ ਇਹਨਾਂ ਨੇ ਸੈਕਟਰਸ ਬੜੇ ਸਾਰੇ ਬਣਾਤੇ ਨੇ। ਹੁਣ ਤੁਸੀਂ ਦੇਖੋ ਆਰਟੀਫੀਸ਼ੀਅਲ ਇੰਟੈਲੀਜੈਂਸ ਵਨ ਆਫ ਦਾ ਟੌਪ ਵਨ ਆਉਂਦਾ ਹੈ। ਉਹ ਤੋਂ ਬਾਅਦ ਫਿਰ ਫਰਦਰ ਜਿਹੜੀ ਟੈਕਨੋਲੋਜੀ ਜਿਹੜੀ ਆਲਮੋਸਟ ਹਰ ਪਾਸੇ ਜਾ ਰਹੀ ਹੈ, ਜਿਵੇਂ ਡਿਜੀਟਲ ਟੈਕਨੋਲੋਜੀ ਦੇ ਵਿੱਚ ਤੁਸੀਂ ਟਰਾਂਸਪੋਰਟ ਟੈਕਨੋਲੋਜੀ, ਐਜੂਕੇਸ਼ਨ ਟੈਕਨੋਲੋਜੀ, ਫਰਦਰ ਹੋਰ ਡਿਜੀਟਲ ਸੈਕਟਰਸ ਜਿਹੜੇ ਨੇ ਜਿਹੜੇ ਕਿ ਕ੍ਰਿਟੀਕਲ ਸੈਕਟਰਸ, ਮੈਡੀਕਲ ਟੈਕਨੋਲੋਜੀ, ਸੋ ਇੱਥੇ ਜਾ ਕੇ ਬਾਈਫਿਕੇਟ ਹੋ ਜਾਂਦਾ ਹੈ। ਸੋ ਹੁਣ IT ਦੀ ਇਸ ਕਰਕੇ ਡਿਮਾਂਡ ਆ ਗਈ ਹੈ ਕਿ ਟੈਕਨੀਕਲੀ ਐਵਰੀਵੇਅਰ ਯੂ ਨੀਡ IT, ਐਂਡ the good thing is ਕਿ IT ਦੀ most of the occupation ਚ they don't really physically have to be present at the location to work, so remotely ਵੀ ਉਹ ਚੱਲਦੀ ਹੈ। ਤਾਂ ਹੀ IT ਹੁਣ ਮਤਲਬ ਮੈਂ ਆਈ ਥਿੰਕ ਸ਼ਾਇਦ ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਗੱਲ ਹੋਈ ਸੀ, ਮੈਂ ਮੈਂਸ਼ਨ ਕਰਿਆ ਸੀਗਾ ਕਿ ਮੈਂ ਜਦੋਂ ਸ਼ੁਰੂ ਚ ਫਾਈਨੈਂਸ਼ੀਅਲ ਈਅਰ ਦੀ ਸ਼ੁਰੂਆਤ ਚ ਇੱਕ ਇਕੋਨੋਮਿਸਟ ਦਾ ਸੈਮੀਨਾਰ ਅਟੈਂਡ ਕਰਿਆ ਸੀਗਾ, ਉਹਨਾਂ ਨੇ ਸਭ ਤੋਂ ਪਹਿਲਾਂ ਹੀ ਸਾਈਬਰ ਸਿਕਿਉਰਿਟੀ ਵਾਲੀ ਸਾਈਡ ਨੂੰ ਹਾਈਲਾਈਟ ਕਰਿਆ ਸੀਗਾ, ਬਿਕਾਜ਼ ਨਾਓ ਐਵਰੀਥਿੰਗ ਹੈਜ਼ ਬੀਨ ਡਿਜੀਟਲ, ਸੋ ਸਿਕਿਉਰਿਟੀ ਇਜ਼ ਅ ਬਿਗ ਇਸ਼ੂ। ਬਿਲਕੁਲ। ਸੋ IT ਤੇ ਓਵਰਆਲ ਸਤਿੰਦਰ ਸਿੰਘ ਜੀ ਪੁੱਛ ਰਹੇ ਨੇ ਕਿ ਇਜ਼ ਦੇयर ਐਨੀ ਚਾਂਸ ਫॉर IT ਆਫਸ਼ੋਰ? ਸਤਿੰਦਰ ਜੀ ਹੋਏਗੀ ਇਸ ਫਾਈਨੈਂਸ਼ੀਅਲ ਈਅਰ ਚ ਨਹੀਂ, ਨੈਕਸਟ ਫਾਈਨੈਂਸ਼ੀਅਲ ਈਅਰ ਚ ਡੈਫੀਨਿਟਲੀ ਚਾਂਸਸ ਹੋਣਗੇ, ਬਟ ਜਿਹੜੇ ਆਫਸ਼ੋਰ ਵਾਲੇ ਐਪਲੀਕੈਂਟਸ ਨੇ ਨਾ, ਆਈ ਥਿੰਕ ਉਹਨਾਂ ਲਈ ਇੱਕ ਐਜ ਜਿਹੜੀ ਅੱਛੀ ਚੀਜ਼ ਦੇ ਨਾਲ ਉਹਨਾਂ ਦੀ ਬੈਟਰ ਹੈ, ਉਹ ਇਹ ਹੈ ਕਿ ਉਹਨਾਂ ਕੋਲ ਓਪਰਚੁਨਿਟੀ ਹੁੰਦੀ ਹੈ ਕਿ ਉਹ ਵਧੀਆ ਮਤਲਬ ਜੌਬਸ ਜੇ ਕਰ ਰਹੇ ਨੇ ਤਾਂ ਉਹ ਕਰ ਸਕਦੇ ਨੇ ਇੰਡੀਆ 'ਚ ਪੜ੍ਹਾਈ ਤੋਂ ਬਾਅਦ। ਤਾਂ ਤੁਸੀਂ ਆਪਣੀ ਜੌਬਸ ਜੇ IT ਤੋਂ ਰਿਲੇਟਡ ਕਰ ਰਹੇ ਹੋ ਤਾਂ ਉਹਨੂੰ ਕੰਟੀਨਿਊ ਕਰਦੇ ਰਹੋ, ਕਿਉਂਕਿ ਤੁਹਾਡਾ ਜੇ ਬੈਚਲਰ ਆਫ IT ਜਾਂ ਮਾਸਟਰ ਆਫ IT ਤੁਸੀਂ ਕਰੀਏ, ਉਹ ਤੋਂ ਬਾਅਦ ਦਾ 2 ਸਾਲ ਦਾ ਵੀ ਐਕਸਪੀਰੀਅੰਸ ਹੈ, ਤੁਹਾਨੂੰ ਇਹ ਨਹੀਂ ਪਤਾ ਵੀ ਇੰਡੀਆ 'ਚ ਬੈਠੇ ਬੈਠੇ ਤੁਹਾਡੀ PR ਦੀ ਪੋਸਿਬਿਲਿਟੀਜ਼ ਉਹਦੇ ਨਾਲ ਖੁੱਲ ਸਕਦੀ ਜੀ। ਐਂਡ ਸਾਧਨਾ ਸ਼ਰਮਾ ਜੀ ਪੁੱਛ ਰਹੇ ਨੇ ਕਿ ਪਲੀਜ਼ ਐਡਵਾਈਸ ਪਲੈਨਿੰਗ ਟੂ ਟਰੈਵਲ ਟੂ ਨੇਪਾਲ ਨੈਕਸਟ ਵੀਕ ਫॉर 1 month, currently in TR, planning to lodge EOI before I go. Is it too late in Tasmania to lodge 190 sometimes around end of May or early June, or can lodge Yes. while I'm in Nepal? Well, you can do that, Sadhna, while you're in Nepal, no problems. But I think the time frame that you're choosing, it's a little late. Because by then, their allocations would nearly be finished. They already have very limited seats available. But just because your occupation is such a good occupation, social worker, and then I'm assuming, as you mentioned, that you qualify, you would be working in your nominated occupation. So you should do that sooner rather than later. So I think you should do it as early as you possibly can, rather than leaving it to the last minute. And Harpreet Singh ji ਕਹਿੰਦੇ ਕਿ recently I got invite for Victoria 190, but my NATI CCL is going to expire in next 2 weeks. Can I request to the department for priority nomination selection? Absolutely, Harpreet, you can, but a बहुत tricky situation है. Please make sure it is handled very carefully. ਕਿਉਂਕਿ ਜੇ ਉਹ ਚੀਜ਼ ਉਹਨਾਂ ਨੇ ਕੇਟਰ ਨਹੀਂ ਕਰੀ, ਉਹਨਾਂ 2 ਹਫ਼ਤਿਆਂ ਤੋਂ ਪਹਿਲਾਂ ਤੁਹਾਡਾ ਇਨਵੀਟੇਸ਼ਨ ਨਹੀਂ ਆਇਆ, ਐਂਡ ਉਹ ਤੋਂ ਬਾਵਜੂਦ ਵੀ ਤੁਹਾਡਾ ਉਸੇ ਪੁਆਇੰਟ ਸਕੋਰ ਦੇ ਉੱਤੇ ਇਨਵੀਟੇਸ਼ਨ ਆ ਗਿਆ ਲੇਟਰ ਔਨ ਆਫਟਰ ਦੈਟ, ਦੈਨ ਯੂ ਲੂਜ਼ ਇਟ, ਵੇਸਟ ਹੋ ਜਾਏਗਾ ਸਾਰਾ ਫਿਰ। ਸੋ ਆਪਣੇ ਏਜੰਟ ਤੋਂ ਲਵਾਇਆ ਕੇਸ ਤਾਂ ਉਹਨਾਂ ਨੂੰ ਥੋੜਾ ਜਿਹਾ ਦੱਸਿਓ ਇਸ ਚੀਜ਼ ਦਾ, ਤਾਂ ਕਿ ਯਾਦ ਰੱਖੇ ਉਹਨੂੰ, ਜਾਂ ਫਿਰ ਤੁਸੀਂ ਆਪ ਕਰ ਰਹੇ ਹੋ ਤਾਂ ਬਹੁਤ ਧਿਆਨ ਨਾਲ ਇਹਨੂੰ ਹੈਂਡਲ ਕਰਿਓ। ਦੇयर इज अ सर्टेन वे यू कैन फिक्स इट, बट प्लीज बी वेरी केयरफुल। एंड अश्विनी कुमारी जी पूछ रहे हैं कि मैडम विजिटर वीजा द प्रोसेसिंग टाइम I'd say a month and a half ਦੇ ਰਾਉਂਡ ਲੱਗ ਰਿਹਾ ਜੀ। ਤੇ ਤਨਵੀ ਜੀ ਇੱਕ ਸਬ ਕਲਾਸ ਵੀਜ਼ਾ ਹੁੰਦਾ 476 ਤੇ ਉਹਦੀ ਐਕਸਟੈਂਸ਼ਨਸ ਬਾਰੇ ਵੀ ਜੇ ਸਾਡੇ ਸੋਤਿਆਂ ਨੂੰ ਤੁਸੀਂ ਦੱਸ ਸਕੋ। ਸ਼ਮਾ ਜੀ, ਇੰਜੀਨੀਅਰਸ ਦਾ ਵੀਜ਼ਾ ਹੁੰਦਾ ਇਹ, ਇਹਦੇ ਚ ਆਏ ਹੈ ਕਿ ਇੱਕ ਅਕੋਰਡਸ ਹੁੰਦੇ ਨੇ ਇੰਜੀਨੀਅਰਿੰਗ ਦੇ, ਔਰ ਇੰਡੀਆ ਜਾਂ ਓਵਰਸੀਜ਼ ਦੀ ਕੰਟਰੀ ਦੇ ਵਿੱਚ ਜਿਹੜੇ ਅਕੋਰਡਸ ਬਣਨ ਨੂੰ ਕਹਿੰਦੇ ਵਾਸ਼ਿੰਗਟਨ ਅਕੋਰਡ। ਵਾਸ਼ਿੰਗਟਨ ਅਕੋਰਡ ਦੇ ਕਾਲਜਸ 'ਚ ਜਿਹੜੇ ਬੱਚੇ ਪੜ੍ਹੇ ਹੁੰਦੇ ਨੇ ਉਹਨਾਂ ਨੂੰ 476 ਵੀਜ਼ਾ ਮਿਲਦਾ, ਔਰ 476 ਵੀਜ਼ਾ ਹੁੰਦਾ ਡਾਇਰੈਕਟ PR ਫਰਮ देयर ਹੋਮ ਕੰਟਰੀ, ਬਗੈਰ ਸਟੂਡੈਂਟ ਵੀਜ਼ਾ ਆਸਟ੍ਰੇਲੀਆ 'ਚ ਲਿੱਤੇ। ਹੁਣ ਉਹਦਾ ਇੱਕ ਡਿਊਰੇਸ਼ਨ ਹੁੰਦਾ ਹੈ, ਜਦੋਂ ਤੁਸੀਂ ਐਂਟਰ ਕਰਦੇ ਹੋ 18 ਮਹੀਨਿਆਂ ਦਾ ਮਿਲਦਾ ਤੁਹਾਨੂੰ, ਬਟ ਹੋਇਆ ਕਿ ਕੋਵਿਡ ਕਰਕੇ ਬੱਚੇ ਉਹਦੇ 'ਚ ਐਂਟਰ ਨਹੀਂ ਕਰ ਸਕੇ, ਪਰ ਉਹਨਾਂ ਦੇ ਬੈਠੇ ਬੈਠੇ ਤੇ ਐਕਸਪਾਇਰ ਹੋ ਗਏ ਐਂਟਰੀ ਵਾਲੇ। ਸੋ ਗਵਰਨਮੈਂਟ ਨੇ ਕੀ ਕਰਿਆ, ਉਹਨਾਂ ਨੇ 14 ਅਪ੍ਰੈਲ 2024 ਤੱਕ ਦੀ ਬੇਸਿਕਲੀ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਹੈ, ਬਟ ਕੁਝ ਕ੍ਰਾਈਟੀਰੀਆਜ਼ ਰੱਖੇ ਨੇ ਕਿ ਤੁਸੀਂ ਕੰਟਰੀ ਤੋਂ ਬਾਹਰ ਹੋਣੇ ਚਾਹੀਦੇ ਸੀਗੇ, ਤੁਹਾਡਾ ਵੀਜ਼ਾ ਕੈਂਸਲ ਨਹੀਂ ਹੋਇਆ ਹੋਣਾ ਚਾਹੀਦਾ ਸੀਗਾ ਉਸ ਟਾਈਮ 'ਚ, ਐਂਡ ਦੇयर ਆਰ ਸਰਟਨ ਥਿੰਗਸ, ਬਟ 14 ਅਪ੍ਰੈਲ 2024 ਤੱਕ ਉਹਨਾਂ ਨੇ ਉਹਨੂੰ ਐਕਸਟੈਂਡ ਕਰਤਾ ਹੈ ਵੀਜ਼ੇ ਨੂੰ। ਤੇ ਜਿਹੜੇ ਜਨਰਲ ਮਤਲਬ ਕਿ ਸਟੂਡੈਂਟ ਵੀਜ਼ਾਸ ਨੇ, ਉਹਨਾਂ ਦੀਆਂ ਕੰਡੀਸ਼ਨਸ ਵਿੱਚ ਕੋਈ ਚੇਂਜਸ ਆਈਆਂ ਹੋਣ ਜਿਹੜੀਆਂ ਮਤਲਬ ਕਿ ਜ਼ਰੂਰੀ ਨੇ ਲੋਕਾਂ ਨੂੰ ਜਾਣਨ ਵਾਸਤੇ? ਬਿਲਕੁਲ,
ਇਹ ਬਹੁਤ ਜ਼ਰੂਰੀ ਚੀਜ਼ ਹੈ ਗੱਲ ਜਿਹੜੀ ਚੀਜ਼ ਬਾਰੇ ਆਪਾਂ ਕਰ ਰਹੀ ਹੈ, ਕਿਉਂਕਿ ਬਹੁਤ ਸਾਰੀ ਸਟੂਡੈਂਟਸ ਦੇ ਵਿੱਚ ਇਹਦੇ ਚ ਨਾ ਕਾਫੀ ਸਕੈਰ ਤੇ ਬਹੁਤ ਜ਼ਿਆਦਾ ਡਰ ਫੈਲਿਆ ਹੋਇਆ, ਸਪੈਸ਼ਲੀ ਜਿਹੜੇ ਨਵੇਂ ਸਟੂਡੈਂਟਸ ਆਉਣ ਵਾਲੇ ਨੇ ਓਵਰਸੀਜ਼ ਤੋਂ। ਜੁਲਾਈ ਤੋਂ ਬਾਅਦ ਚਾਂਸਸ ਨੇ, ਵੈਸੇ ਤਾਂ ਇਹਨਾਂ ਨੇ ਅਪ੍ਰੈਲ ਦੀ ਇਹਦੀ ਇੱਕ ਡੇਟ ਦਿੱਤੀ ਸੀਗੀ ਕਿ 6 ਅਪ੍ਰੈਲ ਦੇ ਵਿਦਿਨ ਦ 6 ਮੰਥਸ ਆਫ 6 ਅਪ੍ਰੈਲ 2022, ਕਿਉਂਕਿ ਉਦੋਂ ਇਹਨਾਂ ਨੇ ਇਨਕਰੀਜ਼ ਕਰਿਆ। ਜੇ ਉਹਦੇ 6 ਮਹੀਨਿਆਂ ਚ ਇਹ ਇੰਪਲੀਮੈਂਟ ਨਾ ਹੋਇਆ ਤਾਂ 6 ਅਪ੍ਰੈਲ ਤੋਂ ਮਤਲਬ ਉਹਦੇ 6 ਮੰਥਸ ਤੋਂ ਇਮੀਡੀਏਟਲੀ ਬਾਅਦ ਇਨ ਇਫੈਕਟ ਵੈਸੇ ਹੀ ਆ ਜਾਏਗਾ। ਹੁਣ ਚੇਂਜਸ ਇਹ ਹੋਏ ਨੇ, ਕੁਝ ਕੰਡੀਸ਼ਨਸ 'ਚ ਚੇਂਜ ਆਇਆ ਕਿ ਜਿੱਦਾਂ ਆਪਾਂ ਪਹਿਲਾਂ ਪਬਲਿਕ ਇੰਟਰਸਟ ਕ੍ਰਾਈਟੇਰੀਆ ਦੀ ਗੱਲ ਕਰੀਏ, ਉਵੇਂ ਇਹਨਾਂ ਨੇ ਇਹ ਕਿਹਾ ਹੈ ਕਿ ਜੇ ਲੇਮਨ ਟਰਮਸ 'ਚ ਕਹੀਏ ਕਿ ਦੇਰ ਆਰ ਚਾਂਸਸ ਕਿ ਜਿਹੜੇ ਸਟੂਡੈਂਟਸ ਓਵਰਸੀਜ਼ ਤੋਂ ਸਟੂਡੈਂਟ ਵੀਜ਼ਾ ਲੈ ਕੇ ਆਉਣਗੇ, ਇੰਟਰਨੈਸ਼ਨਲ ਸਟੂਡੈਂਟਸ ਹੋਣਗੇ, ਉਹ ਗ੍ਰੈਜੂਏਟ ਡਿਪਲੋਮਾ, ਗ੍ਰੈਜੂਏਟ ਸਰਟੀਫਿਕੇਟ, ਮਾਸਟਰਸ ਬਾਈ ਕੋਰਸ ਵਰਕ, ਮਾਸਟਰਸ ਬਾਈ ਰਿਸਰਚ ਜਾਂ ਫਿਰ PhD, ਇਹਨਾਂ ਸਾਰਿਆਂ ਦੇ ਜਿਹੜੇ ਸਟੂਡੈਂਟਸ ਨੇ ਤਾਂ ਉਹ ਇੱਕ ਵਾਰੀ ਕਈ ਵਾਰੀ ਜਿਹੜੇ ਕੋਰਸਸ 'ਚ ਆਉਣਗੇ ਔਰ ਉਹਨਾਂ ਦੇ ਵੀਜ਼ੇ ਦੇ ਉੱਤੇ ਜੇ ਉਹ ਕੰਡੀਸ਼ਨ ਲੱਗੀ ਹੋਈ ਹੈ ਤਾਂ ਫਿਰ ਉਹ ਆਪਣਾ ਕੋਰਸ ਨਹੀਂ ਚੇਂਜ ਕਰ ਸਕਦੇ। ਇਹਨਾਂ ਨੇ ਕਾਲਜ ਚੇਂਜ ਕਰਨ ਦੇ ਵਿੱਚ ਕੋਈ ਉਹਦੇ 'ਚ ਮੈਟਰ ਨਹੀਂ ਕਰਿਆ, ਬਟ ਉਹਨਾਂ ਨੇ ਕੋਰਸ ਚੇਂਜ ਕਰਨ ਦੀ ਉਹਦੇ 'ਚ ਇੱਕ ਇੰਪਲੀਕੇਸ਼ਨ ਲਾ ਦੇਣੀ ਹੈ ਵੀ ਤੁਸੀਂ ਕੋਰਸ ਨਹੀਂ ਚੇਂਜ ਕਰ ਸਕਦੇ, ਕਿਉਂਕਿ ਬੱਚੇ ਆਉਂਦੇ ਨੇ ਕਿਸੇ ਕੋਰਸ 'ਚ, ਕਈ ਵਾਰੀ ਉਹ ਨਹੀਂ ਪੜ੍ਹ ਪਾਉਂਦੇ ਜਾਂ ਉਹਨਾਂ ਨੂੰ ਲੱਗਦਾ ਕਿ ਡਿਫਿਕਲਟ ਹੈ ਜਾਂ ਮੈਂ ਕਿਸੇ ਹੋਰ ਕੋਰਸ 'ਚ ਜਾਣਾ, ਉਹ ਚੇਂਜ ਕਰ ਲੈਂਦੇ ਨੇ 6 ਮਹੀਨਿਆਂ ਬਾਅਦ। ਜੇ ਉਹਨਾਂ ਦੇ ਵੀਜ਼ਾ ਤੇ ਇਹ ਕੰਡੀਸ਼ਨ ਲੱਗ ਜਾਂਦੀ ਹੈ ਸੋ ਦੇ ਵੁੱਡ ਨਾਟ ਬੀ ਅਲਾਉਡ ਟੂ ਚੇਂਜ ਦ ਕੋਰਸ, ਜਿਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਉਹੀ 2 ਸਾਲ ਲਈ ਜਾਂ 3 ਸਾਲ ਜਿਹੜਾ ਕੋਰਸ ਲੈ ਕੇ ਆਏ ਨੇ 3 ਸਾਲ 4 ਸਾਲ ਉਹ ਪੜ੍ਹਨਾ ਪੈਣਾ, ਕੰਟੀਨਿਊਲੀ ਪੜ੍ਹਨਾ ਪੈਣਾ। ਤੇ ਪ੍ਰੋਬੇਬਲੀ ਮੇ ਬੀ ਏਬਲ ਟੂ ਚੇਂਜ ਦ ਕਾਲਜ, ਬਟ ਉਹਦੀ ਡਿਟੇਲਸ ਫਰਦਰ ਹਲੇ ਆਉਣਗੀਆਂ ਤਾਂ ਪਤਾ ਚੱਲੇਗਾ। ਇਟਸ ਅ ਵੈਰੀ ਬਿਗ ਥਿੰਗ, ਮਤਲਬ ਬੱਚੇ ਡਰੇ ਹੋਏ ਨੇ। ਤਨਵੀ ਜੀ, ਇੱਕ ਮਤਲਬ ਕਿ PR ਲੈਣ ਦਾ ਇੱਕ ਇਹ ਵੀ ਪਾਥਵੇ ਹੁੰਦਾ ਕਿ ਤੁਸੀਂ ਵਿਆਹ ਕਰਵਾ ਲਓ ਤੇ ਤੁਹਾਨੂੰ ਮਤਲਬ ਕਿ ਤੁਹਾਡਾ ਸਪਾਊਸ ਵੀਜ਼ਾ ਜਿਹੜਾ ਮਿਲ ਜਾਂਦਾ ਹੈ ਨਾ, ਤੇ ਇੱਕ ਹੁੰਦਾ ਕਿ ਡੀ ਫੈਕਟੋ ਰਿਲੇਸ਼ਨਸ਼ਿਪ ਵਿੱਚ ਹੋਵੋ, ਤੇ ਕੀ ਉਹਨੂੰ ਵੀ ਐਕਸੈਪਟ ਕਰਦੇ ਨੇ PR ਵਾਸਤੇ? ਬਿਲਕੁਲ ਸ਼ਮਾ ਜੀ, ਇੰਡੀਆ ਦੇ ਵਿੱਚ ਅਸੀਂ ਮਤਲਬ ਇੱਕ ਟਰਮੀਨੋਲੋਜੀ ਸੁਣੀ ਹੋਈ ਹੈ ਵੀ ਉਹ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿ ਰਹੇ ਨੇ। ਦੈਟ ਮੀਨਸ ਦੈਟ ਦੇ ਆਰ ਲਿਵਿੰਗ ਟੁਗੇਦਰ ਐਜ਼ ਅ ਕਪਲ without having the certificate of marriage. Basically, ਉਹਨਾਂ ਦੇ assets and liabilities, responsibilities basically are exactly the same as a married couple. ਉਹਨੂੰ ਕਹਿੰਦੇ ਨੇ de facto relationship। ਹੁਣ ਜੇ ਇਮੀਗ੍ਰੇਸ਼ਨ ਦੀ ਡੈਫੀਨੇਸ਼ਨ 'ਚ ਕਹੀਏ, ਕੋਈ ਵੀ ਬੰਦੇ, ਕੋਈ ਵੀ ਕਪਲ ਜਿਹੜੇ ਨੇ ਉਹ ਜੇ 12 ਮਹੀਨਿਆਂ ਤੋਂ ਇਕੱਠੇ ਰਹਿ ਰਹੇ ਨੇ ਐਜ਼ ਅ ਕਪਲ, ਤਾਂ ਉਹਨਾਂ ਨੂੰ de facto ਦੀ ਕੈਟੇਗਰੀ ਦੇ ਅੰਦਰ ਮੰਨਿਆ ਜਾਂਦਾ ਹੈ। ਜੇ ਉਹ ਤੁਸੀਂ 12 ਮੰਥਸ ਤੋਂ ਘੱਟ ਇਕੱਠੇ ਰਹਿ ਰਹੇ ਹੁੰਦੇ ਹੋ ਤਾਂ ਜਿਹੜੀ ਅਲੱਗ-ਅਲੱਗ ਸਟੇਟ ਜਿਹਦੇ ਵਿੱਚ ਵੀ ਤੁਸੀਂ ਰਹਿੰਦੇ ਹੋ ਉਹਦੀ ਅਲੱਗ-ਅਲੱਗ ਰਿਕੁਆਇਰਮੈਂਟਸ ਨੇ। ਕਿਸੇ ਦੇ ਲੋਕ 12 ਮੰਥਸ ਦੀ ਰੈਜ਼ੀਡੈਂਸੀ ਇਕੱਠੇ ਮੰਗਦੇ ਨੇ ਜਾਂ ਕਿਸੇ 'ਚ ਨਹੀਂ ਮੰਗਦੇ। ਫੋਰ ਐਗਜ਼ਾਮਪਲ ਇਨ ਵਿਕਟੋਰੀਆ, ਜੇ ਤੁਸੀਂ ਇਕੱਠੇ ਰਹਿ ਰਹੇ ਹੋ ਚਾਹੇ 3 ਮਹੀਨੇ 4 ਮਹੀਨੇ, ਤੁਸੀਂ ਵਿਕਟੋਰੀਅਨ ਬਰਥਸ, ਡੈਥਸ ਐਂਡ ਮੈਰਿਜਸ ਤੋਂ ਜਿਹੜਾ ਰਿਲੇਸ਼ਨਸ਼ਿਪ ਦਾ ਸਰਟੀਫਿਕੇਟ ਲੈ ਸਕਦੇ ਹੋ, de facto ਰਿਲੇਸ਼ਨਸ਼ਿਪ ਦਾ। ਸੋ ਜੇ ਤੁਹਾਡੇ ਕੋਲ ਉਹ ਵੀ ਸਰਟੀਫਿਕੇਟ ਹੈ ਅਗੇਨ ਦੈਨ ਯੂ ਆਰ ਕੰਸੀਡਰਡ ਟੂ ਬੀ ਅ de facto couple। ਹੁਣ ਉਹਦੇ ਵਿੱਚ ਇਹ ਹੁੰਦਾ ਹੈ ਕਿ ਜੇ ਤੁਸੀਂ de facto couple ਦੇ ਵਾਂਗੂ ਤੁਸੀਂ ਵੀਜ਼ਾ ਲੈਂਦੇ ਹੋ ਜਾਂ ਤੁਸੀਂ ਅੱਗੇ ਇਹ ਸ਼ੋ ਕਰ ਰਹੇ ਹੋ ਵੀ ਆਰ ਇਨ ਅ ਰਿਲੇਸ਼ਨਸ਼ਿਪ ਐਂਡ ਵੀ ਆਰ ਇਨ ਅ de facto ਰਿਲੇਸ਼ਨਸ਼ਿਪ ਰਿਜ਼ਾਈਡਿੰਗ ਟੂਗੇਦਰ, ਤਾਂ ਤੁਹਾਨੂੰ ਪੁਆਇੰਟਸ ਵੀ ਉਸ ਹਿਸਾਬ ਨਾਲ ਮਿਲਦੇ ਜਿਵੇਂ ਕਿ ਮੈਰਿਡ ਕਪਲ ਨੂੰ ਮਿਲਦੇ ਨੇ। ਮਤਲਬ ਵੀ ਪੁਆਇੰਟਸ ਲੈਣ ਲਈ ਤੁਹਾਨੂੰ ਸਿੰਗਲ ਦੇ ਪੁਆਇੰਟਸ ਨਹੀਂ ਮਿਲਦੇ, ਫਿਰ ਤੁਹਾਨੂੰ 5 ਪੁਆਇੰਟਸ ਮਿਲਦੇ ਨੇ 6 ਈਚ ਲੈਣ ਦੇ, ਔਰ 5 ਪੁਆਇੰਟ ਉਹਨਾਂ ਦੀ ਸਕਿੱਲਸ ਅਸੈਸਮੈਂਟ ਦੇ ਮਿਲਦੇ ਨੇ। ਹੁਣ ਇਮੀਗ੍ਰੇਸ਼ਨ ਨੇ ਰੀਸੈਂਟਲੀ ਅਨਾਉਂਸ ਕਰਿਆ ਸੀਗਾ ਕਿ ਕਲੈਰਿਟੀ ਦਿੱਤੀ ਸੀ ਬੇਸਿਕਲੀ ਕਿ ਬਿਕੋਜ਼ ਵੀਜ਼ਾ ਦੀ ਇਨਵੀਟੇਸ਼ਨ ਤੋਂ ਵੀਜ਼ਾ ਦੇ ਗ੍ਰਾਂਟ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ, ਐਂਡ ਐਟ ਦਾ ਟਾਈਮ ਜੇ ਵਿਦਿਨ ਦੈਟ ਟਾਈਮ ਜੇ ਬੱਚੇ ਵਿਆਹ ਕਰਾ ਲੈਂਦੇ ਨੇ, ਜਿਹੜੇ ਕਿ ਰੋਜ਼ ਵਾਂਗੂ ਸਾਨੂੰ ਕਾਲ ਆਉਂਦੇ ਨੇ ਕਿ ਮੈਨੂੰ ਵੀਜ਼ਾ ਲੱਗਿਆ ਹੋਇਆ, ਸਾਲ ਹੋ ਗਿਆ, 1.5 ਸਾਲ ਹੋ ਗਿਆ, ਕਿਸੇ ਦੀ ਇੰਡੀਆ 'ਚ ਫਿਆਂਸੇ ਹੈ, ਕਿਸੇ ਦੀ ਅਦਰਵਾਈਜ਼ ਵੈਸੇ ਹੀ ਦੇ ਵਰ ਲੁਕਿੰਗ ਟੂ ਗੈਟ ਮੈਰਿਡ ਟੂ ਅ ਪਾਰਟਿਕੂਲਰ ਪਰਸਨ, family ਵਿਆਹ ਕਰਾਉਣ, this is an issue। ਸੋ ਉਹ ਚੀਜ਼ ਐਕਚੁਅਲੀ ਵਿਚ ਇਜ਼ ਵੈਰੀ ਅਨਫੇਅਰ, ਉਹ ਉਹਨਾਂ ਨੂੰ ਅਬਸਟਰਕਟ ਕਰਦੀ ਹੈ। ਜੇ ਉਹ ਵਿਆਹ ਕਰਾ ਲੈਂਦੇ ਨੇ ਔਰ ਉਹਨਾਂ ਦੇ ਪਾਰਟਨਰ ਕੋਲ ਸਕਿੱਲਸ ਅਸੈਸਮੈਂਟ ਔਰ 6 'ਚ ਨਹੀਂ ਸੀਗਾ ਜਦੋਂ ਉਹਨਾਂ ਦਾ ਇਨਵੀਟੇਸ਼ਨ ਆਇਆ ਸੀਗਾ, ਤਾਂ ਉਹਨਾਂ ਦਾ ਵੀਜ਼ਾ ਰਿਫਿਊਜ਼ ਹੋ ਸਕਦਾ। ਸੋ ਉਹ ਤੋਂ ਬਚਣ ਲਈ ਇਟ ਇਜ਼ ਬੈਟਰ ਕਿ ਉਹ ਪਹਿਲਾਂ ਹੀ ਜੇ de facto ਰਿਲੇਸ਼ਨਸ਼ਿਪ 'ਚ ਨੇ ਜਾਂ ਫਿਰ ਉਹ ਮਤਲਬ ਲੇਟਰ ਔਨ ਦੇ ਆਰ ਅਬਾਊਟ ਟੂ ਗੈਟ ਮੈਰਿਡ, ਉਹਨੂੰ ਡਿਕਲੇਅਰ ਕਰ ਦੇਣ ਇਮੀਗ੍ਰੇਸ਼ਨ ਨੂੰ ਪਹਿਲਾਂ ਹੀ, ਪੁਆਇੰਟਸ ਨਾ ਕਲੇਮ ਕਰਨ। That is the main thing. ਰਾਈਟ, ਐਂਡ ਸਾਡੇ ਕੋਲ ਸਮਾਂ ਜਿਹੜਾ ਉਹ ਨੀਅਰਲੀ ਫਿਨਿਸ਼ ਹੋਣ ਵਾਲਾ, ਬਟ 3 ਸਵਾਲ ਸਾਡੇ ਕੋਲ ਹੋਰ ਆਏ ਹੋਏ ਨੇ, ਉਹ ਆਪਾਂ ਜਾਣ ਤੋਂ ਪਹਿਲਾਂ ਜ਼ਰੂਰ ਉਹਨਾਂ ਦਾ ਜਵਾਬ ਦੇਈਏ। ਗੁਰਮੀਤ ਜੀ ਦਾ ਦੂਸਰਾ ਸਵਾਲ ਹੈਗਾ, ਉਹ ਕਹਿੰਦੇ ਕਿ ਮੈਮ ਆ 485 ਵੀਜ਼ਾ ਇਜ਼ expiring on 21st of May and I've already got bridging visa which is going to go active after 21st May for 408. Medical is in June. We submitted documents for 491 nomination today. So do we apply another bridging
for 491, or do I stay with 408 bridging after 21st May? Kunveer, you stay on 408 bridging visa for the moment. And 21st May, hopefully by then, your nomination would be approved and you would have gotten your invitation. Although see 491 thoda pavange. There are some technicalities with which bridging visa will you go on. I think we've had one round of discussion about it, but I can always have another round of discussion with you to explain this clearly. But thoda ਜੇ ਉਦੋਂ ਤੱਕ ਨੋਮੀਨੇਸ਼ਨ ਨਹੀਂ ਅਪਰੂਵ ਹੁੰਦਾ ਤਾਂ ਤੁਸੀਂ ਆਟੋਮੈਟਿਕਲੀ ਬ੍ਰਿਜ ਵੀਜ਼ਾ A ਤੇ ਜਿਹੜੇ ਬ੍ਰਿਜ 408 ਤੇ ਚੱਲੋਗੇ ਐਂਡ ਉਦਾਂ ਹੀ ਆਪਾਂ ਚੱਲਣ ਦੇਣਾ ਫਿਲਹਾਲ। ਐਂਡ ਸਤਿੰਦਰ ਸਿੰਘ ਜੀ ਨੇ ਪੁੱਛਿਆ ਸੀ IT ਆਫਸ਼ੋਰ ਵਾਸਤੇ ਤੇ ਉਹ ਕਹਿ ਰਹੇ ਨੇ ਕਿ ਵੀ ਆਰ ਵਰਕਿੰਗ ਇਨ ਆਰ ਫੀਲਡ ਐਂਡ ਹੈਵ 95 ਪੁਆਇੰਟਸ ਇਨ IT ਆਫਸ਼ੋਰ। I think ਸਿੰਦਰ ਜੀ ਫਿਰ ਤੁਸੀਂ ਆਪਣੀ ਸਕਿੱਲਸ ਅਸੈਸਮੈਂਟ ਕਰਵਾ ਲਓ। ਸਕਿੱਲਸ ਅਸੈਸਮੈਂਟ ਕਰਵਾ ਕੇ ਪ੍ਰੋਸੀਡ ਬਾय getting that document handy, अपने इंग्लिश ਦਾ ਸਾਰਾ ਕੁਝ ਪੇਪਰ ਵਰਕ ਇਕੱਠਾ ਕਰਕੇ ਰੱਖੋ ਐਂਡ EOI ਬਣਾ ਕੇ ਰੱਖ ਲਓ 189 ਦੀ, ਕਿਉਂਕਿ ਜੁਲਾਈ ਤੋਂ ਬਾਅਦ ਉਹ ਵੀ ਪਿਕਅਪ ਹੋਣੀ ਸ਼ੁਰੂ ਹੋ ਜਾਏਗੀ। your scores quite good, ਤਾਂ I think after that more or less we just have to see ਕਿ ਕਿਹੜੀ ਸਟੇਟ ਜਿਹੜੀ ਹੈ ਆਫਸ਼ੋਰ ਤੋਂ IT ਵਾਲੇ ਐਪਲੀਕੈਂਟਸ ਜਾਂ ਤੁਹਾਡੀ ਪਾਰਟਿਕੂਲਰਲੀ ਆਕੂਪੇਸ਼ਨ ਦੇ ਐਪਲੀਕੈਂਟਸ ਨੂੰ ਕੇਟਰ ਕਰ ਰਹੀ ਹੈ, and then we can proceed with that way। ਹਾਂਜੀ ਐਂਡ ਇਫਤਕਾਰ ਚੌਧਰੀ ਜੀ ਪੁੱਛ ਰਹੇ ਨੇ ਕਿ ਮੈਮ ਆਈਵ ਲੌਜਡ ROI in regional New South Wales for 491 with 85 plus 15 as a software engineer in March window but haven't received any update. Is there any chance to get invited? Iftikhar, if you haven't got an invitation, ਜੇ ਨਹੀਂ ਆਇਆ ਹਾਲੇ ਤੱਕ ਤੁਹਾਨੂੰ invitation ਰਿਵਰੀਨਾ ਚੋਂ, ਤੇ unfortunately the round is closed now, they have closed the round. I had a conversation with a particular case officer from one of the regional areas, and I was getting an indication there is likelihood that they probably may open a small window, possibly chances ਬਣ ਸਕਦੇ ਨੇ, ਜਿਹੜੀ ਮੈਨੂੰ ਉਹਨਾਂ ਦੀ ਗੱਲਾਂ ਚੋਂ ਮੈਨੂੰ ਲੱਗਿਆ। ਪਰ ਜੇ ਤੁਸੀਂ ਆਪਣੇ ਫੀਲਡ ਦੇ ਵਿੱਚ ਕੰਮ ਕਰ ਰਹੇ ਹੋ ਸਪੈਸ਼ਲੀ, then you should definitely be able to get it, and your region is one of the best ones, I should say. So ਤੁਸੀਂ ਬਿਲਕੁਲ ਠੀਕ ਜਗ੍ਹਾ ਤੇ ਬੈਠੇ ਹੋ। ਜੇ ਹਾਲੇ ਤੱਕ ਨਹੀਂ ਆਇਆ ਤਾਂ ਟੈਕਨੀਕਲੀ ਰਾਊਂਡ ਖਤਮ ਹੋ ਚੁੱਕਿਆ, ਉਮੀਦ ਘੱਟ ਹੈ ਹੁਣ ਦੁਬਾਰਾ ਇਸ ਟਾਈਮ ਆਉਣ ਦੀ। ਐਂਡ ਕਰਨਪ੍ਰੀਤ ਜੀ ਪੁੱਛ ਰਹੇ ਨੇ ਕਿ ਮੈਮ 491 ਵੀਜ਼ਾ ਤੇ ਡਿਫੈਕਟੋ ਵੀਜ਼ਾ ਪਾ ਸਕਦੇ ਹਾਂ? ਬਿਲਕੁਲ ਪਾ ਸਕਦੇ ਹੋ ਕਰਨਪ੍ਰੀਤ ਜੀ, ਡਿਪੈਂਡਿੰਗ ਔਨ ਵੀਜ਼ਾ ਗ੍ਰਾਂਟ ਹੋ ਚੁੱਕਿਆ ਹੈ ਜਾਂ ਹਲੇ ਪ੍ਰੋਸੈਸਿੰਗ 'ਚ ਹੈ, but yes, you definitely can put a de facto visa on that. But just the question is ki how long have you had a relationship, because ਜੇ ਤੁਸੀਂ ਸਿੰਗਲ ਦੇ ਪੁਆਇੰਟ ਕਲੇਮ ਕਰਕੇ 491 ਗ੍ਰਾਂਟ ਕਰਾ ਲਿਆ ਔਰ ਤੁਸੀਂ de facto relationship ਦਾ ਸਰਟੀਫਿਕੇਟ ਲਾ ਰਹੇ ਹੋ ਕਿ ਅਸੀਂ ਸਾਲ ਤੋਂ ਰਿਲੇਸ਼ਨਸ਼ਿਪ 'ਚ, then that will contradict your previous visa, so be very careful with that. ਤਨਵੀ ਜੀ ਜਿਸ ਤਰ੍ਹਾਂ ਅਸੀਂ ਡੀਫੈਕਟੋ ਰਿਲੇਸ਼ਨਸ਼ਿਪ ਦੀ ਗੱਲ ਕਰ ਰਹੇ ਹਾਂ ਤੇ ਇੱਕ ਮਤਲਬ ਕਿ ਸੇਮ ਸੈਕਸ ਰਿਲੇਸ਼ਨਸ਼ਿਪ ਵਿੱਚ ਵੀ ਲੋਕੀ ਰਹਿੰਦੇ ਨੇ ਡੀਫੈਕਟੋ ਰਿਲੇਸ਼ਨਸ਼ਿਪ ਦੇ ਵਿੱਚ, ਕੀ ਉਹ ਵੀ ਅਪਲਾਈ ਕਰ ਸਕਦੇ ਵੀਜ਼ਾ? ਬਿਲਕੁਲ ਸ਼ਮਾ ਜੀ, ਆਸਟ੍ਰੇਲੀਆ ਨੇ ਰੈਕਗਨਾਈਜ਼ ਕਰ ਲਿਆ ਹੈ ਜਿਹੜੇ ਸੇਮ ਸੈਕਸ ਰਿਲੇਸ਼ਨਸ਼ਿਪ 'ਚ ਹੁੰਦੇ ਨੇ as a normal male and female relationship, no problems, as long as it's a genuine couple, it's a genuine couple, doesn't matter. ਬਸ ਸਿਰਫ ਇਹ ਹੋ ਜਾਂਦਾ ਹੈ ਕਿ we have to quite obviously prove the relationship, ਜਿੱਦਾਂ ਆਪਾਂ ਇੱਕ ਕਪਲ ਦਾ normal ਮੇਲ ਐਂਡ ਫੀਮੇਲ ਦਾ ਰਿਲੇਸ਼ਨਸ਼ਿਪ ਪ੍ਰੂਵ ਕਰਾਂਗੇ ਫੋਟੋਜ਼ ਨਾਲ, ਉਹਨਾਂ ਦੇ ਅਕਾਊਂਟਸ ਨਾਲ, ਉਹਨਾਂ ਦੀ ਹੋਰ ਰੂਟੀਨ ਦੇ ਨਾਲ, so that is the same thing they'll have to also prove. Right, okay. So it's absolutely acceptable. ਜੀ ਤੇ ਤਨਵੀ ਜੀ, ਮੇਰਾ ਖਿਆਲ ਹੈ ਕਿ ਅੱਜ ਦੇ ਜਿਹੜੇ ਸਵਾਲ ਜਵਾਬ ਸੀ ਉਹ ਵੀ ਸੈਸ਼ਨ ਸਾਡਾ ਹੋ ਗਿਆ ਤੇ ਸਾਡਾ ਜਿਹੜਾ ਟੌਪਿਕ ਹੈ ਉਹ ਵੀ ਆਲਮੋਸਟ ਅਸੀਂ ਕਵਰ ਕਰ ਲਿਆ, ਪਰ ਜਾਂਦੇ ਜਾਂਦੇ ਤੁਹਾਡੇ ਵੱਲੋਂ ਕੋਈ ਹੋਰ ਅਪਡੇਟ ਹੋਵੇ ਤੇ ਉਹ ਜ਼ਰੂਰ ਤੁਸੀਂ ਦੇਵੋ, ਤੇ ਇੱਕ ਸਵਾਲ ਹੋ ਰਿਹਾ ਜਾਂਦੇ ਜਾਂਦੇ ਅਸੀਂ ਉਹਦਾ ਵੀ ਜਵਾਬ ਜ਼ਰੂਰ ਦੇਵਾਂਗੇ। ਠੀਕ ਹੈ ਸ਼ਮਾ ਜੀ, ਬਸ ਆਈ ਥਿੰਕ ਮੇਨ ਥਿੰਗ ਇਸ ਕਿ ਸਿਟੀਜ਼ਨਸ਼ਿਪ ਦੀ ਵੀ ਮੈਂ ਕੁਇਕ ਮੈਂਸ਼ਨ ਇੱਥੇ ਕਰਨਾ ਚਾਹਾਂਗੀ ਕਿ ਆਈ ਥਿੰਕ ਬਹੁਤ ਸਾਰੇ ਸਟੂਡੈਂਟਸ ਜਿਹੜੇ ਨੇ ਆਲਮੋਸਟ ਸਿਟੀਜ਼ਨਸ਼ਿਪ ਲਈ ਹੁਣ ਜਿਹੜੇ ਐਲੀਜੀਬਲ ਹੋਣਾ ਸ਼ੁਰੂ ਹੋ ਗਏ ਨੇ, ਸੋ ਡੋਂਟ ਡਿਲੇ ਇਟ। ਜੇ ਤੁਸੀਂ ਸਿਟੀਜ਼ਨਸ਼ਿਪ ਲਈ ਐਲੀਜੀਬਲ ਹੋ ਚੁੱਕੇ ਹੋ, ਵਿਚ ਇਜ਼ ਕਿ ਜੇ ਤੁਸੀਂ ਪਿਛਲੇ 4 ਸਾਲ ਤੋਂ ਆਸਟ੍ਰੇਲੀਆ ਦੇ ਵਿੱਚ ਰੈਜ਼ੀਡੈਂਟ ਸੀਗੇ, ਚਾਹੇ ਤੁਸੀਂ ਸਟੂਡੈਂਟ ਤੇ ਸੀਗੇ, TR ਤੇ ਸੀਗੇ, ਔਰ ਲਾਸਟ 1 ਈਅਰ ਤੁਸੀਂ PR ਹੋਲਡ ਕਰੀ ਹੋਈ ਸੀਗੀ ਔਰ ਤੁਸੀਂ ਮੈਕਸਿਮਮ ਟਾਈਮ ਆਸਟ੍ਰੇਲੀਆ 'ਚ ਰਹੇ ਹੋ, ਤਾਂ ਫਿਰ ਜਿਹੜਾ ਹੈ ਤੁਸੀਂ ਆਪਣੀ ਪ੍ਰੋਫਾਈਲ ਅਸੈਸ ਕਰਾਓ। ਹੋ ਸਕਦਾ ਤੁਸੀਂ ਸਿਟੀਜ਼ਨਸ਼ਿਪ ਲਈ ਆਲਰੇਡੀ ਐਲੀਜੀਬਲ ਹੋ, ਔਰ ਜੇ ਤੁਸੀਂ ਐਲੀਜੀਬਲ ਹੋ ਤਾਂ ਫਟਾਫਟ ਆਪਣੀ ਸਿਟੀਜ਼ਨਸ਼ਿਪ ਪਾਓ, ਬਿਕਾਜ਼ ਸਿਟੀਜ਼ਨਸ਼ਿਪ ਦੀ ਐਪਲੀਕੇਸ਼ਨ ਨੂੰ ਵੀ ਕਈ ਕੇਸਿਸ 'ਚ 1.5 ਤੋਂ 2 ਸਾਲ ਲੱਗ ਰਹੇ ਨੇ ਸਿਟੀਜ਼ਨਸ਼ਿਪ ਆਉਣ 'ਚ, ਸੋ ਜਿੰਨਾ ਡਿਲੇ ਕਰੋਗੇ ਉਨੀ ਲੇਟ ਸਿਟੀਜ਼ਨਸ਼ਿਪ ਆਏਗੀ। ਯੂਜ਼ ਦਿਸ ਟਾਈਮ ਜਦੋਂ ਕੋਵਿਡ ਚੱਲ ਰਿਹਾ, ਸਪੈਸ਼ਲੀ ਵੈਨ you're not able to travel overseas, to actually your passport. So I think that is one thing that I should add.
ਜੀ ਤੇ ਤੁਹਾਨੂੰ ਮਿਲਣ ਵਾਸਤੇ ਕਿਹੜੇ ਦਿਨ ਤੇ ਕਿਸ ਤਰ੍ਹਾਂ ਤੁਹਾਨੂੰ ਕੰਟੈਕਟ ਕੀਤਾ ਜਾ ਸਕਦਾ? Shama ji, Monday to Friday, Melbourne time, 10 a.m. to 6 p.m. We are available. Face-to-face appointments भी open ने, telephonic video consultations भी open ने, and definitely ਜਿਹੜੇ students ਨੇ ਉਹ ਸਾਨੂੰ call ਨਾਲ social media through they can definitely approach us. बस मेन थिंग इज कि ਜਿਹੜੀ ਨੈਸ਼ਨਲ ਹੌਲੀਡੇਜ਼ ਨੇ ਜਿਹੜੀ ਕਿ ਫਿਲਹਾਲ ਮੈਂ ਮੈਂਸ਼ਨ ਕਰ ਦਿੰਨੀ ਆ ਫਰਾਈਡੇ ਔਨਵਰਡਸ ਟੂ ਮੰਡੇ ਈਸਟਰ ਫਰਾਈਡੇ ਟੂ ਈਸਟਰ ਮੰਡੇ ਐਂਡ ਦੈਨ ਆਫ ਕੋਰਸ ਐਨਜ਼ੈਕ ਡੇ ਜਿਹੜਾ ਕਿ 25 ਤਰੀਕ ਨੂੰ ਪੈਂਦਾ ਉਦੋਂ ਆਫਿਸ ਬੰਦ ਹੋਏਗਾ ਬਟ ਦੈਨ ਆਫਟਰ ਦ ਅਦਰ ਦੈਨ ਦੈਟ ਨਾਰਮਲ ਵਰਕਿੰਗ ਆਵਰਸ ਜਿਹੜੇ ਨੇ ਉਹ 10 to 6 ਨੇ the number is displayed on the screen ਤੇ ਕਾਲ ਕਰੀ ਜਾ ਸਕਦੀ ਹੈ ਤੇ ਇਸ਼ਾਨ ਪ੍ਰਾਸ਼ਰ ਜੀ ਦਾ ਅੱਜ ਦਾ ਆਖਰੀ ਸਵਾਲ what are the chances for telecommunications network engineering living and working in nominated occupation in Murray region but no luck in 491 currently at 85 points without state points also any hope for 190 or 189? See, Ishan, I think this is the main thing. We've had this discussion. Telecommunication network engineer की जो occupation है, वो हर बंदा नहीं assess कराता. Usually people go for telecommunication engineer. So because you've got this occupation, which it is not as competitive comparatively, the chances are bright. Point wise, you're good with 190. Point wise, you're good with 491. If not now, possibly if they open a window in June, then, or else next financial year, you should be good because your residency in region is quite long. No problems. ਤਨਵੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ 15 ਦਿਨਾਂ ਬਾਅਦ ਫਿਰ ਅਸੀਂ ਨਵੇਂ ਟੌਪਿਕ ਨਾਲ ਮਿਲਾਂਗੇ ਤੇ ਉਦੋਂ ਤੱਕ ਲਈ ਲੈਂਦੇ ਹਾਂ ਇਜਾਜ਼ਤ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਹਾਂਜੀ ਸੋ ਇਹ ਸਨ ਜੀ ਤਨਵੀ ਦੱਤ ਜੀ ਫਰੋਮ GNT ਮਾਈਗ੍ਰੇਸ਼ਨ ਜਿਨ੍ਹਾਂ ਨੇ ਤੁਹਾਡੀਆਂ ਕੁਇਰੀਜ਼ ਦੇ ਆਨਸਰਸ ਦਿੱਤੇ ਤੇ ਨਾਲ ਦੀ ਨਾਲ ਅੱਜ ਦਾ ਜਿਹੜਾ ਟੌਪਿਕ ਆ ਉਹਦੇ ਉੱਪਰ ਇਨਫੋਰਮੇਸ਼ਨ ਸਾਨੂੰ ਦਿੱਤੀ ਕਿ ਕੀ ਚੇਂਜਿਸ ਜਿਹੜੀਆਂ ਨੇ ਉਹ ਇਮੀਗ੍ਰੇਸ਼ਨ ਵਿੱਚ ਮਤਲਬ ਕਿ ਆਈਆਂ ਨੇ ਕਿ ਵੀਜ਼ਾ ਲੈਣ ਵਿੱਚ ਜਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਜੇ ਸੋਚ ਰਹੇ ਹੋ ਕਿ ਆਸਟ੍ਰੇਲੀਆ ਮਾਈਗ੍ਰੇਟ ਕਰਨਾ ਆ ਜਾਂ ਇੱਥੇ ਸਟੂਡੈਂਟ ਹੋ ਤੇ ਆਪਣੇ ਵੀਜ਼ਾ ਐਕਸਟੈਂਡ ਕਰਨਾ ਉਹਦੇ ਬਾਰੇ ਦੱਸਿਆ ਤੇ 15 ਦਿਨਾਂ ਬਾਅਦ ਫਿਰ ਅਸੀਂ ਤਨਵੀ ਜੀ ਦੇ ਨਾਲ ਹਾਜ਼ਰ ਹੋਵਾਂਗੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਤੇ ਇੱਕ ਨਵੇਂ ਟੌਪਿਕ ਦੇ ਨਾਲ ਤੁਸੀਂ ਨੰਬਰ ਜਿਹੜਾ ਸਕਰੀਨ ਦੇ ਉੱਪਰ ਡਿਸਪਲੇ ਹੋ ਰਿਹਾ ਸੀਗਾ ਉਹਦੇ ਉੱਪਰ ਕਾਲ ਕਰਕੇ ਤਨਵੀ ਜੀ ਦੇ ਨਾਲ ਅਪਾਇੰਟਮੈਂਟ ਲੈ ਸਕਦੇ ਹੋ ਤੇ ਹੁਣ ਤੁਸੀਂ ਮੈਨੂੰ ਵੀ ਦਿਓ ਇਜਾਜ਼ਤ ਔਰ ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਤੁਹਾਡੇ ਸਵਾਲ ਨੇ ਕਈਆਂ ਹੋਰਾਂ ਦੇ ਵੀ ਸਵਾਲ ਹੁੰਦੇ ਆ ਪਰ ਉਹ ਪੁੱਛਦੇ ਨਹੀਂ ਆ ਸੰਗਦੇ ਆ ਕਈ ਲੋਕ ਤੇ ਪਰ ਤੁਸੀਂ ਪੁੱਛਿਆ ਸੋ ਸਵਾਲ ਪੁੱਛਣ ਵਾਸਤੇ ਵੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਤੁਸੀਂ ਸੁਣਦੇ ਰਹੋ ਸਾਂਝੀਵਾਸ ਰੇਡੀਓ ਆਵਾਜ਼।